ਸਤਿ ਸ਼੍ਰੀ ਅਕਾਲ ਜੀ, ਆਪ ਸਭ ਜੀ ਦਾ ਸਵਾਗਤ ਹੈ ਤੁਹਾਡੇ ਆਪਣੇ YouTube ਚੈਨਲ ਪੋਜ਼ਿਟਿਵ ਵਾਈ ਪੰਜਾਬ ਦੇ ਉੱਤੇ। ਅੱਜ ਜਿਹੜੀ ਵੀਡੀਓ ਲੈ ਕੇ ਆਏ ਹਾਂ ਰਾਜੇ, ਸਪੈਸ਼ਲ ਆਪਣਾ ਸਬ ਇੰਸਪੈਕਟਰ ਦਾ ਜਿਹੜਾ ਇਗਜ਼ਾਮ ਹੋਣ ਜਾ ਰਿਹਾ ਉਹਦੇ ਵਾਸਤੇ ਆਪਾਂ ਬਣਾ ਰਹੇ ਹਾਂ। ਅੱਜ ਤੋਂ ਪਹਿਲਾਂ ਵੀ ਆਪਾਂ ਪ੍ਰਿੰਟਰ ਪੜ੍ਹੇ ਹੋਏ ਆ, ਬਟ ਅੱਜ ਥੋੜ੍ਹਾ ਜਿਹਾ ਆਪਾਂ ਡੀਪਲੀ ਪੜ੍ਹਦੇ ਹਾਂ ਕਿਉਂਕਿ ਇੱਥੇ ਸਟੇਟਮੈਂਟ ਪੁੱਛੀ ਜਾ ਰਹੀ ਹੈ ਵੀ ਤੁਹਾਨੂੰ ਦੋ ਸਟੇਟਮੈਂਟ ਹੋਣਗੀਆਂ, ਉਹਦੇ ਵਿੱਚੋਂ ਕਿਹੜੀ ਰਾਈਟ ਹੈ, ਕਿਹੜੀ ਰੋਂਗ ਹੈ, ਜਾਂ ਦੋਨੇ ਠੀਕ ਨੇ ਜਾਂ ਦੋਨੇ ਰੋਂਗ ਨੇ। ਆਈਦਰ ਔਰ, ਹੈ ਨਾ, ਆਈਦਰ ਔਰ ਵਾਲੀ ਪੁੱਛ ਸਕਦੇ ਆ, ਬੋਥ ਪੁੱਛ ਸਕਦੇ ਆ, ਓਨਲੀ ਵਨ ਓਨਲੀ ਟੂ ਪੁੱਛ ਸਕਦੇ ਆ। ਤਾਂ ਸਟਾਰਟ ਕਰਦੇ ਹਾਂ ਬੇਟੇ, ਟਾਈਪਸ ਆਫ ਪ੍ਰਿੰਟਰ ਦੇ ਬਾਰੇ ਪੜ੍ਹਦੇ ਹਾਂ ਆਪਾਂ। ਅੱਜ ਤੋਂ ਪਹਿਲਾਂ ਜੇ ਤੁਸੀਂ ਪੜ੍ਹੇ ਹੋਏ ਤਾਂ ਬਹੁਤ ਵਧੀਆ ਗੱਲ ਹੈ, ਬਟ ਇਹਦੇ ਵਿੱਚ ਮੈਂ ਕੁਛ ਨਵੀਂ ਚੀਜ਼ ਪੜ੍ਹਾਊਂਗਾ ਜਿਹੜੀ ਕਿ ਤੁਹਾਨੂੰ ਹੈਲਪਫੁਲ ਹੋਊਗੀ ਇਗਜ਼ਾਮ ਦੇ ਵਾਸਤੇ। ਅਤੇ ਵੀਡੀਓ ਨੂੰ ਲਾਈਕ ਕਰ ਦਿਓ ਬੇਟਾ, ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਬੱਚੇ ਨਵੇਂ ਨੇ। ਚਲੋ ਜੀ, ਸਟਾਰਟ ਕਰਦੇ ਹਾਂ ਆਪਾਂ। ਪ੍ਰਿੰਟਰ ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਬੇਟੇ, ਪ੍ਰਿੰਟਰ ਹੁੰਦਾ ਕੀ ਹੈ। ਕੰਪਿਊਟਰ ਦੇ ਵਿੱਚ ਦੋ ਚੀਜ਼ਾਂ ਹੁੰਦੀਆਂ ਨੇ, ਇੱਕ ਤਾਂ ਹੁੰਦੀ ਹੈ ਜੀ ਸੌਫਟ ਕਾਪੀ ਜਿਹਨੂੰ ਆਪਾਂ ਸਕਰੀਨ 'ਤੇ ਦੇਖ ਸਕਦੇ ਹਾਂ, ਇੱਕ ਹੁੰਦੀ ਹੈ ਜੀ ਹਾਰਡ ਕਾਪੀ ਜਿਵੇਂ ਆਪਣੇ ਹੱਥ ਦੇ ਵਿੱਚ ਕੀ ਹੁੰਦੀ ਹੈ ਕਾਪੀ ਹੁੰਦੀ ਹੈ ਜਾਂ ਬੁੱਕ ਹੁੰਦੀ ਹੈ। ਪ੍ਰਿੰਟਰ ਕੀ ਕਰਦਾ ਰਾਜੇ, ਪ੍ਰਿੰਟਰ ਕਰਦਾ ਜੀ ਸੌਫਟ ਕਾਪੀ ਟੂ ਹਾਰਡ ਕਾਪੀ ਦੇ ਵਿੱਚ ਕਨਵਰਟ ਕਰਦਾ, ਠੀਕ ਹੈ ਜੀ। ਪ੍ਰਿੰਟਰ ਕੀ ਕਰਦਾ ਸੌਫਟ ਕਾਪੀ ਨੂੰ ਹਾਰਡ ਕਾਪੀ ਦੇ ਵਿੱਚ ਕੀ ਕਰ ਦਿੰਦਾ, ਕਨਵਰਟ ਕਰ ਦਿੰਦਾ। ਭੁਲੇਖਾ ਨਹੀਂ ਖਾਣਾ ਬੇਟੇ, ਇੱਕ ਸਕੈਨਰ ਹੁੰਦਾ, ਠੀਕ ਹੈ। ਸਕੈਨਰ ਕੀ ਹੈ, ਇੱਕ ਇਨਪੁੱਟ ਡਿਵਾਈਸ ਹੈ, ਉਹ ਕੀ ਕਰਦਾ ਉਲਟ ਕਰਦਾ, ਉਹ ਹਾਰਡ ਕਾਪੀ ਤੋਂ ਕਿੱਥੇ ਕਰ ਦਿੰਦਾ ਸੌਫਟ ਕਾਪੀ ਦੇ ਵਿੱਚ, ਠੀਕ ਹੈ। ਇਹ ਯਾਦ ਰੱਖਣਾ, ਦੋਨਾਂ ਦੇ ਵਿੱਚ ਭੁਲੇਖਾ ਖਾ ਜਾਂਦੇ ਬੱਚੇ ਕਈ ਵਾਰੀ, ਪਰ ਤੁਸੀਂ ਭੁਲੇਖਾ ਨਹੀਂ ਖਾਣਾ ਗਾ। ਤਾਂ ਹਾਰਡਵੇਅਰ ਕੀ ਹੈ ਰਾਜੇ, ਇੱਕ ਐਕਸਟਰਨਲ ਹਾਰਡਵੇਅਰ ਹੈ। ਪ੍ਰਿੰਟਰ ਕੀ ਹੈ, ਇੱਕ ਐਕਸਟਰਨਲ ਹਾਰਡਵੇਅਰ ਡਿਵਾਈਸ ਹੈ, ਠੀਕ ਹੈ ਜੀ, ਜਿਹੜੀ ਕੀ ਕਰਦੀ ਹੈ ਆਪਣੇ ਹਾਰਡ ਕਾਪੀ ਜਨਰੇਟ ਕਰਦੀ ਹੈ। ਅੱਛਾ, ਮੈਂ ਵੈਸੇ ਵੀ ਅੱਜ ਤੋਂ ਪਹਿਲਾਂ ਕਈ ਵਾਰੀ ਤੁਹਾਨੂੰ ਦੱਸਿਆ ਜਿਵੇਂ ਪ੍ਰਿੰਟਰ ਹੋ ਗਿਆ, ਸਕੈਨਰ ਹੋ ਗਿਆ, ਠੀਕ ਹੈ ਜੀ, ਇਹ ਸਾਰੀਆਂ ਕੀ ਹੁੰਦੀਆਂ ਨੇ, ਪੈਰੀਫੇਰਲ ਡਿਵਾਈਸਿਸ ਹੁੰਦੀਆਂ ਨੇ। ਇਹ ਵੀ ਕੁਐਸਚਨ ਅੱਜ ਆਇਆ ਸੀਗਾ ਮੇਰੇ ਦਿਮਾਗ 'ਚ, ਯਾਦ ਆ ਗਿਆ। ਇਹ ਸਾਰਿਆਂ ਨੂੰ ਕੀ ਕਹਿ ਦਿੰਦੇ ਰਾਜੇ, ਪੈਰੀਫੇਰਲ ਡਿਵਾਈਸਿਸ ਕਹਿ ਦਿੰਦੇ ਆਪਾਂ, ਠੀਕ ਹੈ ਜੀ। ਤਾਂ ਪ੍ਰਿੰਟਰ ਕੀ ਕਰਦਾ ਜੀ, ਆਪਣਾ ਸੌਫਟ ਕਾਪੀ ਟੂ ਹਾਰਡ ਕਾਪੀ ਜਨਰੇਟ ਕਰਦਾ। ਬਟ ਹੁਣ ਦੇਖਦੇ ਆਪਾਂ ਪ੍ਰਿੰਟਰ ਕਿਹੜੇ ਕਿਹੜੇ ਤਰ੍ਹਾਂ ਦੇ ਹੁੰਦੇ ਆ। ਜੇ ਆਪਾਂ ਬੇਸਿਕ ਟਾਈਪ ਦੀ ਗੱਲ ਕਰੀਏ, ਦੋ ਤਰ੍ਹਾਂ ਦੇ ਪ੍ਰਿੰਟਰ ਹੁੰਦੇ ਆ ਜੀ, ਇੱਕ ਹੁੰਦੇ ਜੀ ਇੰਪੈਕਟ ਪ੍ਰਿੰਟਰ, ਇੱਕ ਹੁੰਦੇ ਆ ਜੀ ਨੌਨ ਇੰਪੈਕਟ ਪ੍ਰਿੰਟਰ, ਠੀਕ ਹੈ ਜੀ। ਹੁਣ ਕਿਹੜੇ ਕਿਹੜੇ ਹੁੰਦੇ ਇੰਪੈਕਟ, ਆਪਾਂ ਅੱਗੇ ਜਾ ਕੇ ਪੜ੍ਹਦੇ ਹਾਂ, ਲਿਸਟ ਤੁਹਾਨੂੰ ਸਾਰੀ ਦੇਵਾਂਗੇ ਆਪਾਂ, ਇਕੱਲੀ ਇਕੱਲੀ ਚੀਜ਼ ਪੜ੍ਹਨੀ ਆ। ਪਹਿਲਾਂ ਆਪਾਂ ਜਾਣਦੇ ਹਾਂ ਵੀ ਇੰਪੈਕਟ ਪ੍ਰਿੰਟਰ ਕੀ ਚੀਜ਼ ਹੈ ਅਤੇ ਨੌਨ ਇੰਪੈਕਟ ਕੀ ਚੀਜ਼ ਹੈ। ਹੁਣ ਦੇਖੋ, ਅੱਜ ਤੋਂ ਕਾਫੀ ਦੇਰ ਪਹਿਲਾਂ, ਮੰਨ ਲਓ 25-30 ਸਾਲ ਪਹਿਲਾਂ, ਜਿਹੜੇ ਪ੍ਰਿੰਟਰ ਆਏ ਸੀ ਨਾ, ਉਹਨੂੰ ਕਹਿ ਦਿੰਦੇ ਸੀ ਇੰਪੈਕਟ ਪ੍ਰਿੰਟਰ। ਉਹਨਾਂ ਦਾ ਇੰਪੈਕਟ ਵਰਡ ਦਾ ਮੀਨਿੰਗ ਕੀ ਹੈ, ਇੰਪੈਕਟ ਦਾ ਮੀਨਿੰਗ ਆਏ ਆ ਵੀ ਜਿਵੇਂ ਤੁਹਾਡਾ ਤੁਸੀਂ ਟਾਈਪਰਾਈਟਰ ਦੇਖਿਆ ਹੋਣਾ ਸਾਰਿਆਂ ਨੇ, ਅਤੇ ਉਵੇਂ ਰਾਜੇ ਉਸ ਮੈਥਡ ਦੇ ਉੱਪਰ, ਉਸ ਮੈਕਨਿਜ਼ਮ ਦੇ ਉੱਪਰ ਕੰਮ ਕਰਦੇ ਸੀਗੇ। ਇਹਦੇ ਵਿੱਚ ਕੀ ਹੁੰਦਾ ਸੀ, ਮੰਨ ਲਓ ਜਿਵੇਂ ਆਹ ਪੇਪਰ ਹੈ, ਆਹ ਕੀ ਹੈ ਪੇਪਰ ਹੈ, ਠੀਕ ਹੈ ਜੀ, ਆਹ ਹੈਗਾ ਜੀ ਹੈਮਰ, ਠੀਕ ਹੈ ਜੀ, ਇਹ ਹੈਮਰ ਹੈ, ਮਤਲਬ ਕਿ ਇਹ ਇੱਥੇ ਸਟ੍ਰਾਈਕ ਕਰਦਾ ਸੀਗਾ। ਸਟ੍ਰਾਈਕ ਕਰਨ ਤੋਂ ਬਾਅਦ ਕੀ ਹੁੰਦਾ ਸੀਗਾ, ਇੱਥੇ ਪ੍ਰਿੰਟਿੰਗ ਹੁੰਦੀ ਸੀਗੀ। ਕਹਿਣ ਦਾ ਭਾਵ, ਜਿੱਥੇ ਜਿਹਦੇ ਵਿੱਚ ਕੀ ਹੈ ਹੈਮਰ ਜਿਹੜਾ ਹੈਗਾ ਉਹ ਡਾਇਰੈਕਟ ਕੀ ਕੰਟੈਕਟ ਦੇ ਵਿੱਚ ਹੁੰਦਾ, ਪੇਪਰ ਦੇ ਕੰਟੈਕਟ ਦੇ ਵਿੱਚ ਹੁੰਦਾ, ਠੀਕ ਹੈ। ਤਾਂ ਉਸ ਜਿੱਥੇ ਵੀ ਕੰਟੈਕਟ ਦੇ ਵਿੱਚ ਹੋਊਗਾ, ਪੇਪਰ 'ਤੇ ਟੱਚ ਕਰ ਰਿਹਾ ਹੋਊਗਾ ਹੈਮਰ। ਹੈਮਰ ਕੀ ਚੀਜ਼ ਹੁੰਦੀ ਹੈ, ਜਿਹੜਾ ਕਿ ਮੇਨਲੀ ਸਟ੍ਰਾਈਕ ਕਰਦਾ। ਹੈਮਰ ਦਾ ਮਤਲਬ ਹੁੰਦਾ, ਮਤਲਬ ਕਿ ਪ੍ਰੈਸ਼ਰ ਪਾਉਣਾ, ਠੀਕ ਹੈ। ਤਾਂ ਇੱਥੇ ਪ੍ਰੈਸ਼ਰ ਪਾਊਗਾ ਤਾਂ ਕਰੈਕਟਰ ਕੀ ਹੋ ਜਾਣਗੇ, ਪ੍ਰਿੰਟ ਹੋ ਜਾਣਗੇ। ਤਾਂ ਜਿਹਦੇ ਟੱਚ ਦੇ ਵਿੱਚ ਹੋਊਗਾ ਉਹਨੂੰ ਕੀ ਕਹਿ ਦਾਂਗੇ ਆਪਾਂ, ਇੰਪੈਕਟ ਪ੍ਰਿੰਟਰ ਕਹਿ ਦਾਂਗੇ, ਠੀਕ ਹੈ ਜੀ। ਕਹਿੰਦਾ ਦੀਸ ਪ੍ਰਿੰਟਰ ਹੈਵ ਏ ਮੈਕਨਿਜ਼ਮ ਦੈਟ ਟੱਚ ਦਾ ਪੇਪਰ ਟੂ ਦਾ ਟੂ ਕ੍ਰੀਏਟ ਐਨ ਇਮੇਜ, ਅਤੇ ਦੀਸ ਪ੍ਰਿੰਟਰ ਵਰਕ ਬਾਏ ਬੈਗਿੰਗ ਏ ਪ੍ਰਿੰਟ ਹੈੱਡ ਕੰਟੇਨਿੰਗ ਦਾ ਨੰਬਰ ਆਫ ਮੈਟਲ ਪਿੰਸ ਵਿੱਚ ਸਟ੍ਰਾਈਕ। ਚਲੋ ਜੀ, ਇੰਨਾ ਪੜ੍ਹਨ ਦੀ ਜ਼ਰੂਰਤ ਨਹੀਂ, ਤੁਹਾਨੂੰ ਪੰਜਾਬੀ ਦੇਸੀ 'ਚ ਦੱਸਤਾ ਕਿ ਜਦੋਂ ਡਾਇਰੈਕਟ ਆਪਣਾ ਕੀ ਕਰਦਾ, ਸਟ੍ਰਾਈਕ ਕਰਦਾ ਰਿਬਨ ਦੇ ਉੱਪਰ, ਉਹਨੂੰ ਕੀ ਕਹਿ ਦਾਂਗੇ ਆਪਾਂ, ਇੰਪੈਕਟ ਪ੍ਰਿੰਟਰ ਕਹਿ ਦਾਂਗੇ। ਦੇਖੋ, ਆ ਚੀਜ਼ ਪੜ੍ਹਨ ਦੀ ਜ਼ਰੂਰਤ ਨਹੀਂ ਹੈਗੀ, ਸਮਝਣਾ ਹੈ ਬਸ, ਮੈਂ ਤੁਹਾਨੂੰ ਵਾਰ ਵਾਰ ਕਹਿ ਰਿਹਾ, ਕਨਸੈਪਟ ਸਮਝ ਕੇ ਜਾਓ, ਉੱਥੇ ਤੁਹਾਨੂੰ ਸੇਮ ਚੀਜ਼ ਨਹੀਂ ਮਿਲੂਗੀ, ਬਸ ਕਨਸੈਪਟ ਮਿਲੂਗਾ। ਅੱਗੇ ਗੱਲ ਕਰਦੇ ਹਾਂ ਜੀ, ਅਤੇ ਇੱਕ ਚੀਜ਼ ਹੋਰ ਹੈ ਜੀ, ਜਦੋਂ ਸਟ੍ਰਾਈਕ ਕਰਦਾ ਤਾਂ ਜਿਹੜਾ ਰਿਬਨ, ਮਤਲਬ ਕਿ ਪੇਪਰ ਹੁੰਦਾ, ਕਿੱਥੇ ਹੁੰਦਾ ਪੇਪਰ, ਕਿੱਥੇ ਹੁੰਦਾ ਰਿਬਨ, ਤਾਂ ਰਿਬਨ ਇੱਥੇ, ਰਿਬਨ ਦਾ ਮਤਲਬ ਕਿ ਇੱਥੇ ਸਾਈ, ਐਂ ਕਹਿ ਲਓ ਸਾਈ, ਜਿਹਦੇ ਉੱਪਰ ਸ਼ਾਹੀ ਲੱਗੀ ਹੁੰਦੀ ਹੈ, ਬਲੈਕ ਕਲਰ ਦਾ ਰਿਬਨ ਹੁੰਦਾ ਜਿਹਦੇ ਉੱਪਰ ਕੀ ਹੁੰਦੀ ਹੈ, ਸ਼ਾਹੀ ਲੱਗੀ ਹੁੰਦੀ ਹੈ, ਠੀਕ ਹੈ ਜੀ। ਰਿਬਨ ਪੇਪਰ ਨੂੰ ਰਿਬਨ 'ਤੇ ਕਿਹਦੇ ਵਿੱਚ ਕਾਰ ਰੱਖਿਆ ਜਾਂਦਾ, ਹੈੱਡ ਦੇ ਵਿੱਚ ਕਾਰ ਰੱਖਿਆ ਜਾਂਦਾ। ਆਹ ਹੈੱਡ ਹੈ, ਪਿੱਛੇ 'ਤੇ ਕੀ ਹੋਊਗਾ, ਪੇਪਰ ਹੋਊਗਾ, ਕਿਹੜਾ ਪੇਪਰ ਹੋਊਗਾ, ਬਲੈਕ ਕਲਰ ਦਾ, ਜਿਹਦੇ ਉੱਪਰ ਸ਼ਾਹੀ ਲੱਗੀ ਹੋਊਗੀ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ, ਪੇਪਰ ਇਜ਼ ਪਲੇਸਡ ਬਿਟਵੀਨ ਦਾ ਰਿਬਨ ਐਂਡ ਹੈੱਡ, ਠੀਕ ਹੈ ਜੀ, ਹੈੱਡ ਕਹਿ ਲਓ, ਹੈਮਰ ਕਹਿ ਲਓ, ਜੋ ਮਰਜ਼ੀ ਕਹਿ ਲਓ। ਅੱਗੇ ਆ ਗਿਆ ਜੀ ਨੌਨ ਇੰਪੈਕਟ ਪ੍ਰਿੰਟਰ। ਨੌਨ ਇੰਪੈਕਟ ਬਿਲਕੁਲ ਇਹਦੇ ਓਪੋਜ਼ਿਟ ਹੋਊਗਾ, ਜਿਹਦੇ ਵਿੱਚ ਕੀ ਆ, ਤੁਹਾਡਾ ਕੋਈ ਵੀ ਹੈੱਡ ਸਟ੍ਰਾਈਕ ਨਹੀਂ ਕਰੂਗਾ ਪੇਪਰ ਦੇ ਨਾਲ। ਇਹਦੇ ਵਿੱਚ ਹੋ ਸਕਦਾ ਵੀ ਲੇਜ਼ਰ ਬੀਮ ਯੂਜ਼ ਹੋ ਜਾਵੇ, ਥਰਮਲ ਪੇਪਰ ਯੂਜ਼ ਹੋ ਜਾਵੇ, ਠੀਕ ਹੈ, ਜਾਂ ਕੋਈ ਸਪਰੇਅ ਕਰਕੇ ਪ੍ਰਿੰਟਿੰਗ ਹੋਵੇ, ਠੀਕ ਹੈ। ਕਹਿਣ ਦਾ ਭਾਵ, ਜਿਹਦੇ ਵਿੱਚ ਕੋਈ ਵੀ ਡਾਇਰੈਕਟ ਕੰਟੈਕਟ ਦੇ ਵਿੱਚ ਨਹੀਂ ਹੋਊਗਾ ਹੈੱਡ ਐਂਡ ਪੇਪਰ, ਓਕੇ ਹੈ ਜੀ। ਤਾਂ ਇਹ ਲਿਖਿਆ ਹੋਇਆ ਦੇਖੋ ਇੱਥੇ, ਨੌਨ ਇੰਪੈਕਟ ਪ੍ਰਿੰਟਰ ਕਹਿੰਦਾ ਆਰ ਦਾ ਮੱਚ ਕੁਆਈਟਰ ਦੈਨ ਇੰਪੈਕਟ ਪ੍ਰਿੰਟਰ ਐਜ਼ ਦੇ ਡੂ ਨੋਟ ਸਟ੍ਰਾਈਕ ਦਾ ਪੇਪਰ, ਪੇਪਰ ਦੇ ਉੱਪਰ ਸਟ੍ਰਾਈਕ ਨਹੀਂ ਕਰਦੇ,
ठीक है जी, डॉट मैट्रिक्स ये अजे तक भी चल रहा है कई जगह पर कि मोस्टली अपने चलता ही है। हुण तुसीं सारे जाते होंगे डाकखाने विच जाते होंगे जिते आप रजिस्ट्री वगैरह कराने आप रेलवे जाने होवांगे है ना, रेलवे मतलब कि आप टिकट वगैरह लैन जाने उत्थे प्रिंटर यूज हुंदा है तो यह प्रिंटर ना बड़ी आवाज़ पैदा करता। हुण देखो तुहानूं मैं गल दसदा इहदे जिवें मान लो तुसीं डाकखाने जाओगे कोई प्रिंट करवा के लियाओगे एफ डी वगैरह जां फिर आप टिकट कटाने तो यह आवाज़ करता ची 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 इदां दी आवाज़ जी आउंदी है ना, तो यह नॉइज पैदा करता है। यह हुंदा जी डॉट मैट्रिक्स प्रिंटर। तुहानूं मैं दिखाउणा एक टिकट दिखाउणा, देखो आ जिहड़ी टिकट हुंदी है देखो ये ना इन्नी क्लीयरली नहीं हुंदी गी टिकट जिहड़ी आप टिकट लैके आउने आ रेलवे तो वो इन्ना वो उपर जो प्रिंटिंग होंगी इन्नी क्लीयर नहीं होंगी गी, ठीक है ऐं कह सकते हैं भी लो क्वालिटी की प्रिंटिंग होंगी है। तो यह उही करता बस ये उही करता, इहदा नाम देखो डॉट मैट्रिक्स, डॉट मैट्रिक्स नाम तो क्लीयर है कि यह डॉट की फॉर्म के करूगा जिमें आए ठीक है, एक डॉट है फिर दूसरा डॉट है तीसरा डॉट है ठीक है चौथा डॉट है इदा मतलब मैं ए पा रहा तो इदा ए पाऊगा कहने का भाव कि पूरा सफाई के नाल नहीं पाँदा गा ये। तो यह की है राजे कहता द टर्म डॉट मैट्रिक्स रैफर टू द प्रोसैस ऑफ प्लेसिंग डॉट टू फॉर्म एन इमेज। तो यह इमेज किदा फॉर्म करता डॉट की फॉर्म के करता, देखो आ सारी यदि प्रिंटिंग है ये सारी यदि प्रिंटिंग है देखो थोड़ी जी लो क्वालिटी की है आ जूम करके दिखाया हुआ ई किवें पाऊगा ऐं करके डॉट की फॉर्म के पाया हुआ इन्हें ई पाया हुआ इनू की कह देंगे राजे आप डॉट मैट्रिक्स प्रिंटर कह देंगे। इस तुम बाद पढ़ लें आप कहें जी स्पीड होंगी है एक गल का ध्यान रखना जेडे डॉट मैट्रिक्स प्रिंटर हैगा ना यदि स्पीड होंगी है जी सी पी एस ठीक है जी करैक्टर पर सैकेंड, यह बहुत इंपोर्टेंट चीज़ है इतों पूछा जा सकता है कि स्पीड ऑफ द डॉट मैट्रिक्स प्रिंटर की होंगी है जी सी पी एस ठीक है जी करैक्टर पर सैकेंड। तो यूजली कहता 30 तो लैके 550 करैक्टर की कर सकता छाप सकता एक सैकेंड के कहता दिस इज़ द चीपैसट एंड द मोस्ट नोवाइजी प्रिंटर, सब तो सस्ता भी है बट सब तो ज़्यादा शोर भी करता है तो लो क्वालिटी का होंगे तो इंट्रोड्यूस होया लगभग 1970 के नेड़े तेड़े ठीक है जी। यही पुछणगे बस जस्ट इन्ना पुछ सकते हैं स्पीड पुछ सकते हैं तो यदा मैकनिजम पुछ सकते हैं मैथड पुछ सकते हैं भी किमें प्रिंटिंग करता है। अगे चलते हैं जी आप थोड़ा मैं दसता ए भी यदि आउटपुट है अगे आ गया जी सैकंड प्रिंटर ए भी इंपैक्ट प्रिंटर है जी डेजी व्हील, यदा नाम डेजी तो पे एक फुल है डेजी वो मतलब कि जोड़ा आदि चीज़ हैगी ना उस फुल वर्गी है वो फुल इदा का ही है तो यदा नाम की होया जी डेजी। ये हुण किवें करदा राजे इहदे विच की हुंदा है ना एक आ डेजी हुंदी है मतलब कि आ जिहड़ी बनी हुई है प्लेट डेजी प्लेट इहदे उपर ना देखो करैक्टर छापे हुए है जिवें एम ओ पी टू क्यू है ना 0 1 2 3 जो मर्जी कह लो तो इहदे उपर छापे हुए है। ये हुण कम किवें करदा तुहानूं एक बार इहदा मैकनिजम दिखा दा, ये हुण देखो आ ये हैगी ओरिजिनल पिक्चर इंटरनल पिक्चर है भी ऐं घूमती है ये घूम के की छाप पाउंदी है आ छापा मारदी है देखो आ देखो आ छापा मारदी है। हुण देखो ये हुंदा की है मैं तुहानू दस्या सीगा इहदे विच की हुंदा बेटे इहदे विच देखो आ करैक्टर छापे हुंदे आ आ करैक्टर की हुंदे छपे हुंदे आ हरेक ते हरेक पेन दे उपर की आ करैक्टर छपे हुंदे आ। हुण मान लो की हुंदा जे मान लो आ हैगा जी अपना की आ रिबन है इहदे पिछे की होगा पेपर होगा तो मान लो आ देखो जो घूम के आऊगी मतलब ये ऐं घूमती है राउंड रोटेट करती है। हुण मान लो मैं एफ नूं छापना सीगा हुण जिहड़ी चीज़ नूं छापना हैमर की करूगा उस दे उपर ही स्ट्राइक करूगा। हुण हैमर ने की कीता इत्थे स्ट्राइक कीता तो किहड़ा अक्षर छप के आजूगा मेरे कोल एफ छप के आजूगा बस घूमी जाऊगी गोल गोल जिहड़ी चीज़ चाहिए उत्ते स्ट्राइक होजूगा वह चीज़ की छप जूगी एफ ई ए बी सी जो तुहानूं चाहिए है ना वो अकॉर्डिंग की कर दूगी छपाई कर दूगी। तो यू कह देंदे जी डेजी व्हील आप थोड़ा जिहा इहदे बारे पढ़ लैंदे आ डेजी व्हील हुंदा की है कहिंदा ये पहली गल तो यह याद रखनी इहदे विच सब तो मोस्ट इंपोर्टेंट चीज़ है भी इंपैक्ट प्रिंटर है 1970 के नेड़े तेड़े आया सीगा किने लै कौन लैके आया सीगा डेविड एस ली ठीक है। जरूरत नहीं है कि नाम वगैरह नहीं पुछे जाएंगे मेरे हिसाब नाल यह पुछ सकते भी इंपैक्ट है कि नॉन इंपैक्ट है इंपैक्ट प्रिंटर है कहिंदा ये प्रिंट जिहड़ा प्रिंटर सीगा राजे की यूज़ करता सीगा मैटल की एक प्लेट यूज़ करता सी जिहनूं आपां डिस्क भी कह सकते हैं प्लेट भी कह सकते हैं जिहदे उपर की लिखे हुंदे आ नंबर लैटर लिखे हुंदे सीगे ते जदों मतलब कि प्रिंटिंग हुंदी है ये घूमती है रोटेट करती है डिस्क ते जदों रोटेट करती है ते जदों हैमर स्ट्राइक करूगा जिहड़ा भी करैक्टर चाहिए थोनों उहदे उपर स्ट्राइक करूगी ते वह करैक्टर कित्थे छप जूगा रिबन के उपर छप जूगा। आई होप थोनों समझ लग रहा होगा बेटे जे समझ लग रहा प्लीज़ वीडियो लाइक कर दिओ। अगे गल करते हैं जी आप कहें डेजी व्हील प्रिंटर कहें वर पॉपुलर इन 1970 एंड 1980 बट आर नो लोंगर यूज टूडे। तो यह है जी थोड़ी जी स्पीड स्लो सी इन की लाउडी सके नोइजी सके थोड़े जे तो इस करके अजकल नहीं यूज़ होंगे। तो चलो जी अगे चलते हैं आपां यह सीगा जी थोड़ा डेजी व्हील नाम भी याद रखना यहाँ कितों पिया ये स्टेटमेंट आ सकती है तो नाम क्यों पिया एक फुल है फ्लावर है डेजी वो तो नाम पिया। अगे गल करते हैं जी अगे पूछ सकता लाइन प्रिंटर शायद मैं लगता 17 तरीक वाली शिफ्ट के पूछा भी लाइन प्रिंटर। हुण लाइन प्रिंटर किहड़े प्रिंटर हुंदे जिहड़े एक टाइम ते एक लाइन की कर सकते छाप सकते हैं देखो सब तो पहला की आया सीगा
CPS ਆਇਆ ਸੀਗਾ, ਕਰੈਕਟਰ ਪਰ ਸੈਕਿੰਡ, ਵੀ ਇੱਕ ਸੈਕਿੰਡ ਦੇ ਵਿੱਚ ਇੱਕ ਕਰੈਕਟਰ ਕੀ ਕਰਦੇ ਸੀਗੇ, ਉਹ ਛਾਪਦੇ ਸੀਗੇ। ਉਸ ਤੋਂ ਬਾਅਦ ਕੀ ਆ ਗਿਆ LPS, ਜਾਂ ਐਂ ਕਹਿ ਲਓ ਲਾਈਨ ਪਰ ਮਿੰਟ ਕਹਿ ਲਓ, ਸੈਕਿੰਡ ਕਹਿ ਲਓ, ਮਤਲਬ ਕਿ ਇੱਕ ਟਾਈਮ 'ਤੇ ਇੱਕ ਲਾਈਨ ਛਾਪਦੇ ਸੀਗੇ। LPS ਆਇਆ ਸੀ ਵੈਸੇ ਲਾਈਨ ਪਰ ਸੈਕਿੰਡ, ਤਾਂ ਇੱਕ ਸੈਕਿੰਡ ਦੇ ਵਿੱਚ ਇੱਕ ਲਾਈਨ ਛਾਪ ਦਿੰਦੇ ਸੀਗੇ। ਮਤਲਬ ਕਿ ਥੋੜ੍ਹਾ ਜਿਹਾ ਐਡਵਾਂਸ ਹੋ ਗਏ, ਪਹਿਲਾਂ ਕਰੈਕਟਰ ਸੀਗਾ, ਫਿਰ ਸਪੀਡ ਵਧਾਤੀ, ਲਾਈਨ ਆ ਗਿਆ, ਅੱਗੇ ਜਾਵਾਂਗੇ ਤਾਂ ਪੇਜ ਆ ਜੂਗਾ। ਤਾਂ ਲਾਈਨ ਪ੍ਰਿੰਟਰ ਕਹਿੰਦਾ ਕੈਨ ਪ੍ਰਿੰਟ ਵਨ ਲਾਈਨ ਐਟ ਏ ਟਾਈਮ, ਦਾ ਲਾਈਨ ਪ੍ਰਿੰਟਰ ਇਜ਼ ਫਾਰਮ ਆਫ ਦਾ ਹਾਈ ਸਪੀਡ ਇੰਪੈਕਟ ਪ੍ਰਿੰਟਰ ਹੈ। ਕਹਿੰਦਾ ਦੇ ਕੈਨ ਪ੍ਰਿੰਟ 3 ਤੋਂ ਲੈ ਕੇ 3000 ਲਾਈਨਸ ਪਰ ਮਿੰਟ। ਤਾਂ ਆ ਗਿਆ ਜੀ ਦੇਖੋ, ਪਰ ਮਿੰਟ, ਠੀਕ ਹੈ ਜੀ, ਇਹ ਸੈਕਿੰਡ ਨਹੀਂ, ਪਰ ਮਿੰਟ ਹੁੰਦਾ LPM। ਤਾਂ ਹੀ ਮੈਂ ਕਹਿ ਰਿਹਾ, ਦੇਖੋ ਯਾਦ ਰੱਖਣਾ LPM, ਲਾਈਨ ਪਰ ਮਿੰਟ, ਠੀਕ ਹੈ ਜੀ। ਪਹਿਲਾ ਕਰੈਕਟਰ ਪਰ ਸੈਕਿੰਡ ਹੈ, ਦੂਸਰਾ ਕੀ ਹੈ, ਲਾਈਨ ਪਰ ਮਿੰਟ ਹੈ। ਕਹਿੰਦਾ ਸੋ ਦੈਟ ਦੇ ਆਰ ਵੈਰੀ ਫਾਸਟ, ਲਾਰਜ ਕੰਪਿਊਟਰ ਸਿਸਟਮ ਟਿਪੀਕਲੀ ਯੂਜ਼ ਏ ਲਾਈਨ ਪ੍ਰਿੰਟਰ। ਬਸ ਲਾਈਨ ਪ੍ਰਿੰਟਰ ਸਮਝ ਲਓ ਵੀ ਲਾਈਨ ਪ੍ਰਿੰਟਰ ਕੀ ਹੁੰਦਾ, ਜਿਹੜਾ ਇੱਕ ਟਾਈਮ 'ਤੇ ਇੱਕ ਲਾਈਨ ਛਾਪਦਾ, ਅਤੇ ਕਿੰਨੀ ਸਪੀਡ ਹੁੰਦੀ ਹੈ ਜੀ ਇਹਦੀ LPM ਦੇ ਵਿੱਚ ਮਈਅਰ ਕਰਦੇ ਨੇ ਲਾਈਨ ਪਰ ਮਿੰਟ ਦੇ ਵਿੱਚ। ਅਤੇ ਇਹਦੇ ਵਿੱਚ ਜਿਹੜੇ ਦੋ ਮੋਸਟ ਇੰਪੋਰਟੈਂਟ ਚੀਜ਼ਾਂ ਨੇ ਉਹ ਹੈਗੇ ਜੀ, ਡਰਮ ਪ੍ਰਿੰਟਰ ਅਤੇ ਚੇਨ ਪ੍ਰਿੰਟਰ। ਹੁਣ ਤੁਹਾਨੂੰ ਪੁੱਛਿਆ ਕੀ ਜਾ ਸਕਦਾ, ਤੁਹਾਨੂੰ ਸਟੇਟਮੈਂਟ ਲਿਖੀ ਹੋਊਗੀ ਕਿ ਵਿੱਚ ਆਫ ਦਾ ਫੋਲੋਇੰਗ ਸਟੇਟਮੈਂਟ ਇਜ਼ ਟਰੂ ਅਬਾਊਟ ਡਰਮ ਪ੍ਰਿੰਟਰ। ਪਹਿਲਾਂ ਲਿਖ ਸਕਦਾ ਵੀ ਇਟ ਇਜ਼ ਨੋਨ ਇੰਪੈਕਟ ਪ੍ਰਿੰਟਰ, ਤੁਸੀਂ ਆਪਣੇ ਆਪ ਹੀ ਆਂਸਰ ਕਰਿਓ, ਇਟ ਇਜ਼ ਨੋਨ ਇੰਪੈਕਟ ਪ੍ਰਿੰਟਰ, ਡਰਮ ਪ੍ਰਿੰਟਰ ਦੇ ਬਾਰੇ ਕਹਿ ਰਿਹਾ। ਦੂਸਰਾ, ਇਟ ਇਜ਼ ਲਾਈਨ ਪ੍ਰਿੰਟਰ। ਤਾਂ ਦੇਖੋ, ਹੁਣ ਦੇਖੋ, ਲਾਈਨ ਪ੍ਰਿੰਟਰ ਤਾਂ ਹੈਗਾ ਹੀ ਹੈਗਾ, ਆਪਾਂ ਨੂੰ ਪਤਾ ਲੱਗ ਗਿਆ ਲਾਈਨ ਪ੍ਰਿੰਟਰ ਹੈ, ਬਟ ਇਹ ਕੀ ਨੋਨ ਇੰਪੈਕਟ ਨਹੀਂ ਹੈਗਾ ਗਾ, ਤਾਂ ਇਹ ਫਾਲਸ ਹੋ ਜੂਗੀ, ਇਹ ਰਾਈਟ ਹੋ ਜੂਗੀ, ਕਿਉਂਕਿ ਇਹ ਕੀ ਹੈ, ਇੰਪੈਕਟ ਪ੍ਰਿੰਟਰ ਹੈ। ਤਾਂ ਇੱਦਾਂ ਕੁਸ਼ਚਨ ਬਣੂੰਗਾ। ਮੈਂ ਤਾਂ ਹੀ ਕਹਿ ਰਿਹਾ, ਕਨਸੈਪਟ ਆਊਗਾ ਬੇਟੇ, ਥਿਊਰੀ ਕਰੋ, ਥਿਊਰੀ ਮਸਟ ਹੈ। ਅਤੇ ਡਰਮ ਪ੍ਰਿੰਟਰ ਅਤੇ ਚੇਨ ਪ੍ਰਿੰਟਰ ਪੜ੍ਹਦੇ ਹਾਂ ਆਪਾਂ। ਦੇਖੋ ਜੀ, ਡਰਮ ਪ੍ਰਿੰਟਰ ਬਹੁਤ ਮਸ਼ਹੂਰ ਹੋਇਆ ਸੀ ਆਪਣੇ ਟਾਈਮ 'ਤੇ, ਇਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਪਹਿਲਾਂ ਡਾਇਗਰਾਮ ਦਿਖਾ ਦੇਵਾਂ, ਆਹ ਹੈਗਾ ਜੀ ਓਰੀਜਨਲ, ਜਿਹੜਾ ਕਿ ਓਰੀਜਨਲ ਫੋਟੋ ਮੈਂ ਲਈ ਆ ਨੈੱਟ ਤੋਂ, ਬਟ ਤੁਹਾਨੂੰ ਮੈਂ ਇੱਕ ਬਲੌਕ ਡਾਇਗਰਾਮ ਦਿਖਾਉਣਾ ਤੁਹਾਨੂੰ ਮੈਂ। ਇੱਦਾਂ ਦਾ ਰਾਜੇ, ਇੱਕ ਇਹਦੇ ਵਿੱਚ ਡਰਮ ਯੂਜ਼ ਹੁੰਦਾ, ਜਿਹਦੇ ਵਿੱਚ ਕੀ ਆ, ਇੱਕ ਪੈਟਰਨ ਬਣੇ ਹੁੰਦੇ ਆ, ਜਿਵੇਂ ਸੈੱਟ ਬਣੇ ਹੁੰਦੇ ਆ। ਆਹ ਦੇਖੋ ਸਾਰੇ ਕੀ ਆ, ਕਰੈਕਟਰ ਨੇ, ਇਹ ਕਰੈਕਟਰ ਕੀ ਆ, ਛੱਪੇ ਹੁੰਦੇ ਆ। ਡਰਮ ਕੀ ਆ, ਘੁੰਮਦਾ ਰਹਿੰਦਾ, ਅਤੇ ਪੇਪਰ ਇਹਦੇ ਵਿਚਕਾਰ ਲੱਗਿਆ ਹੁੰਦਾ, ਪੇਪਰ ਕੀ ਇਹਦੇ ਵਿਚਕਾਰ ਲੱਗਾ ਹੁੰਦਾ। ਆਹ ਡਰਮ ਕੀ ਆ, ਇੱਥੇ ਘੁੰਮ ਹੀ ਆਊਗਾ, ਘੁੰਮਦਾ ਰਹੂਗਾ। ਅਤੇ ਆਹ ਹੈਗਾ ਜੀ ਹੈਮਰ, ਹੈਮਰ ਕੀ ਕਰੂਗਾ, ਇੱਥੇ ਸਟ੍ਰਾਈਕ ਕਰੂਗਾ, ਤਾਂ ਇਹ ਕੀ ਕਰੂਗਾ, ਪੂਰੀ ਦੀ ਪੂਰੀ ਲਾਈਨ ਇਕੱਠੀ ਛਾਪ ਦੂਗਾ, ਪੂਰੀ ਦੀ ਪੂਰੀ ਲਾਈਨ ਇਕੱਠੀ ਛਾਪ ਦੂਗਾ। ਤਾਂ ਇਹਨੂੰ ਕਹਿ ਦਿੰਦੇ ਜੀ ਲਾਈਨ ਪਰ ਮਿੰਟ। ਤਾਂ ਇਹ ਹੈਗਾ ਜੀ ਤੁਹਾਡਾ ਡਰਮ ਪ੍ਰਿੰਟਰ, ਆਪਾਂ ਪੜ੍ਹ ਲੈਂਦੇ ਇੱਕ ਵਾਰੀ ਡਰਮ ਪ੍ਰਿੰਟਰ ਬਾਰੇ ਥੋੜ੍ਹਾ ਜਿਹਾ ਪੜ੍ਹ ਲਓ। ਕਹਿੰਦਾ ਡਰਮ ਪ੍ਰਿੰਟਰ ਕੰਸਿਸਟ ਆਫ ਏ ਡਰਮ ਵਿਚ ਕੰਸਿਸਟ ਆਫ ਏ ਨੰਬਰ ਆਫ ਕਰੈਕਟਰਸ, ਦੋਜ਼ ਆਰ ਪ੍ਰਿੰਟਡ ਔਨ ਦਾ ਡਰਮ। ਅਤੇ ਤੁਹਾਨੂੰ ਦੱਸਤਾ ਵੀ ਡਰਮ ਦੇ ਉੱਪਰ ਕੀ ਲੱਗੇ ਹੁੰਦੇ ਨੇ, ਕਰੈਕਟਰ ਨੰਬਰ ਵਗੈਰਾ ਲੱਗੇ ਹੁੰਦੇ ਨੇ, ਜਿਹੜੇ ਡਿਵਾਈਡ ਹੁੰਦੇ ਨੇ ਅੱਗੇ ਜਾ ਕੇ, ਠੀਕ ਹੈ ਜੀ। ਉਹ ਡਿਵਾਈਡ ਹੁੰਦੇ ਉਸ ਹਿਸਾਬ ਨਾਲ ਜਿੰਨੀ ਕੁ ਆਪਾਂ ਵਿਡਥ ਆਫ ਪੇਪਰ ਯੂਜ਼ ਕਰਦੇ ਹਾਂ, ਵੀ ਆਪਾਂ A4 ਕਰਦੇ ਹਾਂ, A5 ਕਰਦੇ ਹਾਂ, ਫਲਾਨਾ ਕਰਦੇ ਹਾਂ, ਕਿਹੜਾ ਕਿਹੜਾ ਪੇਪਰ ਯੂਜ਼ ਕਰ ਰਹੇ ਹਾਂ, ਉਸ ਹਿਸਾਬ ਦੇ ਨਾਲ ਉਹਨੂੰ ਆਪਾਂ ਕੀ ਹੈ, ਐਡਜਸਟ ਕਰ ਲੈਂਦੇ ਸੀਗੇ, ਠੀਕ ਹੈ ਜੀ। ਤਾਂ ਇਹਦੇ ਵਿੱਚ ਮੰਨ ਲਓ ਸੈੱਟ ਬਣੇ ਹੁੰਦੇ ਸੀ ਰਾਜੇ, ਜਿਵੇਂ 64 ਦੇ 96 ਕਰੈਕਟਰ ਦੇ ਸੈੱਟ ਬਣੇ ਹੁੰਦੇ ਸੀਗੇ। ਅੱਗੇ ਗੱਲ ਕਰਦੇ ਹਾਂ ਜੀ ਆਪਾਂ। ਕਹਿੰਦਾ ਇਨ ਦਿਸ ਪੇਪਰ ਇਜ਼ ਪਲੇਸਡ ਬਿਟਵੀਨ ਦਾ ਰਿਬਨ ਐਂਡ ਦਾ ਹੈੱਡ। ਉਹ ਤੁਹਾਨੂੰ ਮੈਂ ਦੱਸਤਾ ਵੀ ਹੈਮਰ ਦੇ ਰਿਬਨ ਦੇ ਅਤੇ ਆਪਣਾ ਹੈਮਰ ਕਹਿ ਲਓ, ਹੈੱਡ ਕਹਿ ਲਓ, ਉਹਦੇ ਵਿਚਕਾਰ ਕੀ ਹੁੰਦਾ ਸੀ, ਪੇਪਰ ਹੁੰਦਾ ਸੀਗਾ। ਤਾਂ ਉਹ ਤੁਹਾਨੂੰ ਮੈਂ ਦਿਖਾਤਾ, ਦੇਖੋ ਪੇਪਰ, ਤਾਂ ਇਹਦੇ ਵਿਚਕਾਰ ਹੀ ਹੋਊਗਾ, ਓਕੇ ਆ ਜੀ। ਇਸ ਤੋਂ ਇਲਾਵਾ ਕਹਿੰਦਾ ਜੀ ਇਹ ਜਿਹੜੇ ਥੋੜ੍ਹੀ ਡਰਮ ਰੋਟੇਟ ਕਰਦਾ ਰਹਿੰਦਾ ਵੈਰੀ ਹਾਈ ਸਪੀਡ 'ਤੇ, ਅਤੇ ਕਰੈਕਟਰ ਕੀ ਹੁੰਦੇ ਰਹਿੰਦੇ ਨੇ, ਪ੍ਰਿੰਟ ਹੁੰਦੇ ਰਹਿੰਦੇ ਨੇ। ਕਿਵੇਂ ਪ੍ਰਿੰਟ ਹੁੰਦੇ ਨੇ, ਜੇ ਮੰਨ ਲਓ ਆਪਾਂ ਨੂੰ ਈ ਚਾਹੀਦਾ ਤਾਂ ਈ ਵਾਲਾ ਹੈਮਰ ਸਟ੍ਰਾਈਕ ਕਰੂਗਾ, ਜੇ ਐੱਫ ਚਾਹੀਦਾ ਐੱਫ ਵਾਲਾ, ਜੈੱਡ ਵਾਲਾ ਚਾਹੀਦਾ ਜੈੱਡ ਵਾਲਾ, ਜਿਹੜਾ ਚਾਹੀਦਾ ਆਪਾਂ ਨੂੰ ਉਹਦੇ ਉੱਪਰ ਕੀ ਹੈ, ਹੈਮਰ ਸਟ੍ਰਾਈਕ ਕਰੂਗਾ। ਕਲੀਅਰ ਹੈ ਜੀ। ਤਾਂ ਇਹ ਸਾਰਾ ਕੁਛ ਇਹਦਾ ਹਿਸਾਬ ਕਿਤਾਬ ਸੀਗਾ, ਠੀਕ ਹੈ ਜੀ। ਇਹ ਸਾਰਾ ਕੁਛ ਕੀ ਹੈ, ਡਰਮ ਪ੍ਰਿੰਟਰ ਹੈ। ਬਸ ਤੁਸੀਂ ਯਾਦ ਕੀ ਰੱਖਣਾ ਰਾਜੇ, ਡਰਮ ਪ੍ਰਿੰਟਰ ਕੀ ਕਰਦਾ, ਲਾਈਨ ਪਰ ਮਿੰਟ ਕਰਦਾ। ਅੱਗੇ ਚੱਲਦੇ ਹਾਂ ਜੀ ਆਪਾਂ, ਅੱਗੇ ਆ ਗਏ ਜੀ ਆਪਣਾ ਚੇਨ ਪ੍ਰਿੰਟਰ, ਠੀਕ ਹੈ ਜੀ। ਅਗਲਾ ਮਤਲਬ ਕਿ ਲਾਈਨ ਪ੍ਰਿੰਟਰ ਦੇ ਵਿੱਚ ਹੀ ਸੈਕਿੰਡ ਟਾਈਪ ਕੀ ਹੈ, ਚੇਨ ਪ੍ਰਿੰਟਰ ਦੀ ਹੈ। ਹੁਣ ਚੇਨ ਪ੍ਰਿੰਟਰ ਕੀ ਚੀਜ਼ ਹੁੰਦੀ ਹੈ, ਜਿੱਥੇ ਆਪਾਂ ਡਰਮ ਯੂਜ਼ ਕੀਤਾ ਉੱਥੇ ਆਪਾਂ ਕੀ ਕਰ ਲਾਂਗੇ, ਚੇਨ ਯੂਜ਼ ਕਰ ਲਾਂਗੇ। ਇਹ ਚੇਨ ਦੇ ਉੱਪਰ ਕੀ ਹੁੰਦੇ ਸੀ, ਨੰਬਰ ਲਿਖੇ ਹੁੰਦੇ ਸੀ, ਇਹ ਨੰਬਰ ਸੈੱਟ ਬਣੇ ਹੁੰਦੇ ਸੀਗੇ। ਇਹ ਚੇਨ ਕੀ ਹੈ, ਬਹੁਤ ਹਾਈ ਸਪੀਡ ਦੇ ਉੱਪਰ ਘੁੰਮਦੀ ਸੀਗੀ, ਐਂ ਕਹਿ ਲਓ, ਮਤਲਬ ਐਂ ਘੁੰਮਦੀ ਸੀ ਬਹੁਤ ਹਾਈ ਸਪੀਡ 'ਤੇ। ਤਾਂ ਇੱਥੇ ਕੀ ਹੁੰਦਾ ਸੀ ਰਾਜੇ, ਇੱਥੇ ਕੀ ਆ, ਆਹ ਦੇਖੋ, ਇਹ ਹੈਗਾ ਜੀ ਇਹਦਾ ਮਤਲਬ ਕਿ ਮੇਨ ਹੈਮਰ, ਅਤੇ ਆਹ ਹੈਗਾ ਜੀ ਪੇਪਰ। ਇਹ ਕੀ ਹੈ, ਜਿਹੜਾ ਨੰਬਰ ਚਾਹੀਦਾ ਇੱਥੇ ਚੇਨ ਦੇ ਉੱਪਰ ਇਹਨੂੰ ਸਟ੍ਰਾਈਕ ਕਰੂਗਾ। ਸੇਮ ਉਹ ਡਰਮ ਵਾਲਾ ਕੰਮ ਹੈ, ਬਟ ਇਹਦਾ ਸਾਈਜ਼ ਛੋਟਾ ਕਰਨ ਵਾਸਤੇ ਇਹਨਾਂ ਨੇ ਕੀ ਗੱਲ ਹੈ, ਚੇਨ ਯੂਜ਼ ਕਰ ਲਈ, ਮੈਕਨਿਜ਼ਮ ਸੇਮ ਹੀ ਚੱਲ ਰਿਹਾ। ਤਾਂ ਆਪਾਂ ਪੜ੍ਹ ਲੈਂਦੇ ਇਹਦੇ ਬਾਰੇ, ਚੇਨ ਪ੍ਰਿੰਟਰ ਬਾਰੇ। ਕਹਿੰਦਾ ਦੀਜ਼ ਆਰ ਆਲਸੋ ਏ ਲਾਈਨ ਪ੍ਰਿੰਟਰ, ਪਹਿਲੀ ਗੱਲ ਯਾਦ ਰੱਖਣੀ ਹੈ ਲਾਈਨ ਪ੍ਰਿੰਟਰ ਹੈ, ਅਤੇ ਇੰਪੈਕਟ ਪ੍ਰਿੰਟਰ ਹੈ, ਇਹ ਵੀ ਯਾਦ ਰੱਖਣਾ। ਕਹਿੰਦਾ ਵਿੱਚ ਪ੍ਰਿੰਟ ਵਨ ਲਾਈਨ ਐਟ ਏ ਟਾਈਮ, ਆਲ ਦਾ ਕਰੈਕਟਰਸ ਆਰ ਪ੍ਰਿੰਟਡ ਔਨ ਦਾ ਚੇਨ। ਚੇਨ ਦੇ ਉੱਪਰ ਪ੍ਰਿੰਟ ਹੁੰਦੇ ਸੀਗੇ, ਸੈੱਟ ਦੇ ਵਿੱਚ ਹੁੰਦੇ ਸੀਗੇ ਭਾਈ, 48 ਦਾ, 64 ਦਾ, 96 ਦਾ ਸੈੱਟ ਬਣਿਆ ਹੁੰਦਾ ਸੀਗਾ। ਦੇਅਰ ਆਲਸੋ ਸਮ ਹੈਮਰਸ, ਕੁਛ ਹੈਮਰਸ ਵੀ ਹੁੰਦੇ ਸੀਗੇ ਇਹਦੇ ਵਿੱਚ। ਆਹ ਸਾਰੇ ਹੈਮਰਸ ਨੇ, ਇੱਕ ਤੋਂ ਮਤਲਬ ਕਿ ਮਲਟੀਪਲ ਹੈਮਰ ਹੁੰਦੇ ਨੇ ਇਹਦੇ ਵਿੱਚ, ਆਹ ਸਾਰੇ ਕੀ ਹੈ, ਹੈਮਰ ਨੇ, ਠੀਕ ਹੈ ਜੀ, ਸਾਰੇ ਹੈਮਰ ਨੇ। ਤਾਂ ਹੀ ਤਾਂ ਦੇਖੋ ਇਕੱਠੀ ਲਾਈਨ
ਸੈਕਿੰਡ ਕਰਦੇ ਸੀ ਉਹਦੇ ਵਿੱਚ ਇੱਕ ਹੈਮਰ ਹੁੰਦਾ ਸੀ ਬਸ ਇੱਕ ਟਾਈਮ 'ਤੇ ਇੱਕ ਕਰੈਕਟਰ ਹੀ ਛਾਪਦੇ ਸੀਗੇ ਜਦੋਂ ਹੁਣ ਆਪਾਂ ਪੂਰੀ ਲਾਈਨ ਛਾਪਣੀ ਮੰਨ ਲਓ ਇਕੱਠੇ ਆਪਾਂ ਏ ਬੀ ਸੀ ਡੀ ਈ ਐਫ ਇਹ ਛਾਪਣੀ ਆ ਤਾਂ ਉਨੇ ਕੀ ਹੋਣਗੇ ਆਪਣੇ ਕੋਲ ਹੈਮਰ ਹੋਣਗੇ ਤਾਂ ਇਹਦੇ ਵਿੱਚ ਵੀ ਮਲਟੀਪਲ ਹੈਮਰ ਨੇ ਅਤੇ ਪਿੱਛੇ ਤੁਹਾਨੂੰ ਮੈਂ ਦੱਸ ਵੀ ਦਿੰਦਾ ਇੱਕ ਵਾਰੀ ਡਰੰਮ ਦੇ ਵਿੱਚ ਵੀ ਮਲਟੀਪਲ ਹੈਮਰ ਨੇ ਆ ਸਾਰੇ ਕੀ ਆ ਹੈਮਰ ਨੇ ਠੀਕ ਹੈ ਇਹ ਵੀ ਗੱਲ ਯਾਦ ਰੱਖ ਲਿਓ ਇਹ ਵੀ ਪੁੱਛ ਸਕਦੇ ਆ ਵੀ ਮਲਟੀਪਲ ਹੈਮਰ ਕਿਹਦੇ ਵਿੱਚ ਯੂਜ਼ ਹੁੰਦੇ ਆ ਲਾਈਨ ਪ੍ਰਿੰਟਰ ਦੇ ਵਿੱਚ ਯੂਜ਼ ਹੁੰਦੇ ਆ ਕਿਉਂਕਿ ਇੱਕੋ ਟਾਈਮ 'ਤੇ ਆਪਾਂ ਕੀ ਇੱਕ ਲਾਈਨ ਛਾਪਦੇ ਹਾਂ ਅੱਗੇ ਗੱਲ ਕਰਦੇ ਹਾਂ ਜੀ ਕਹਿੰਦਾ ਵੀ ਆਹ ਦੇਖੋ ਫਰੰਟ ਆਫ ਚੇਨ ਦੇ ਉੱਪਰ ਕੀ ਹੁੰਦਾ ਸੀ ਭਾਈ ਉਹਦੇ ਵਿੱਚ ਪੇਪਰ ਰੱਖ ਦਿੰਦੇ ਸੀਗੇ ਰਿਬਨ ਅਤੇ ਚੇਨ ਦੇ ਵਿਚਕਾਰ ਅਤੇ ਬਸ ਇਹਦੇ ਵਿੱਚ ਕੀ ਆ ਸਟ੍ਰਾਈਕ ਹੁੰਦੇ ਰਹਿੰਦਾ ਸੀ ਰਿਬਨ ਦੇ ਮਤਲਬ ਕਿ ਹੈਮਰ ਸਟ੍ਰਾਈਕ ਕਰਦਾ ਸੀਗਾ ਅਤੇ ਉਹਦੇ ਉੱਪਰ ਕੀ ਹੋ ਜਾਂਦਾ ਸੀਗਾ ਪ੍ਰਿੰਟ ਹੋ ਜਾਂਦਾ ਸੀਗਾ ਓਕੇ ਆ ਜੀ ਸੋਰੀ ਥੋੜ੍ਹਾ ਜਿਹਾ ਆਵਾਜ਼ ਵੀ ਬੈਠ ਗਈ ਮੈਨੂੰ ਲੱਗਦਾ ਆ ਚਲੋ ਪੜ੍ਹ ਲਓ ਬੇਟਾ ਤਾਂ ਮੈਕਨਿਜ਼ਮ ਹੀ ਆ ਕੁਛ ਵੀ ਨਹੀਂ ਕਹਿੰਦਾ ਕਹਿੰਦਾ ਚੇਨ ਨੂੰ ਰੋਟੇਟ ਕਰਦੇ ਸੀ ਵੈਰੀ ਹਾਈ ਸਪੀਡ 'ਤੇ ਜਿਵੇਂ ਆਪਾਂ ਡਰੰਮ ਨੂੰ ਰੋਟੇਟ ਕਰਦੇ ਸੀਗੇ ਉਵੇਂ ਆਪਾਂ ਕੀ ਕਰਦੇ ਸੀ ਚੇਨ ਨੂੰ ਰੋਟੇਟ ਕਰਦੇ ਸੀ ਅਤੇ ਜਿਹੜਾ ਵੀ ਹੈਮਰ ਉਹ ਕਿਹੜਾ ਹੈਮਰ ਜਿਹੜਾ ਵੀ ਆਪਾਂ ਕਰੈਕਟਰ ਲੈਣਾ ਮਤਲਬ ਏ ਲੈਣਾ ਤਾਂ ਏ ਵਾਲਾ ਪੀ ਲੈਣਾ ਤਾਂ ਪੀ ਵਾਲਾ ਕਿਊ ਲੈਣਾ ਤਾਂ ਕਿਊ ਵਾਲਾ ਜਿਹੜੀ ਵੀ ਚੀਜ਼ ਆਈਦੀ ਉਹਦੇ ਉੱਪਰ ਕੀ ਹੈਮਰ ਸਟ੍ਰਾਈਕ ਕਰੂਗਾ ਓਕੇ ਆ ਜੀ ਕਹਿੰਦਾ ਚੇਨ ਪ੍ਰਿੰਟਰ ਕੈਨ ਆਲਸੋ ਪ੍ਰਿੰਟ ਸਮ ਪ੍ਰੀ ਡਿਫਾਈਨਡ ਕਰੈਕਟਰਸ ਤਾਂ ਪ੍ਰੀ ਡਿਫਾਈਨ ਦਾ ਮਤਲਬ ਹੁੰਦਾ ਕਿ ਆਪਣਾ ਮਤਲਬ ਕਿ ਫਾਉਂਟ ਸਾਈਜ਼ ਵਗੈਰਾ ਪਹਿਲਾਂ ਹੀ ਪ੍ਰਿੰਟ ਮਤਲਬ ਕਿ ਚੇਨ ਦੇ ਉੱਪਰ ਕੀ ਆ ਮਈਅਰ ਹੁੰਦਾ ਸੀਗਾ ਆਪਾਂ ਇਹ ਨਹੀਂ ਕਿ ਚੇਂਜ ਕਰ ਸਕਦੇ ਜਿਵੇਂ ਅੱਜ ਕੱਲ੍ਹ ਆਪਾਂ ਕੀ ਹੈ ਆਪਾਂ ਫਾਉਂਟ ਸਾਈਜ਼ ਚੇਂਜ ਕਰ ਦਿੰਦੇ ਹਾਂ ਫਾਉਂਟ ਫੇਸ ਚੇਂਜ ਕਰ ਦਿੰਦੇ ਹਾਂ ਉਸ ਟਾਈਮ 'ਤੇ ਇੰਨੀ ਟੈਕਨੋਲੋਜੀ ਕੀ ਆ ਵਾਸਟ ਨਹੀਂ ਸੀਗੀ ਓਕੇ ਆ ਜੀ ਕਹਿੰਦਾ ਵੀ ਕਾਂਟ ਡਿਸਪਲੇ ਦਾ ਹਾਈ ਕੁਆਲਿਟੀ ਆਫ ਫਾਉਂਟ ਐਂਡ ਫਾਉਂਟ ਸਟਾਈਲ ਤੁਹਾਨੂੰ ਮੈਂ ਕਹਿ ਤਾ ਵੀ ਪਹਿਲਾਂ ਹੀ ਦੇਖੋ ਪ੍ਰਿੰਟ ਕੀਤੇ ਹੋਏ ਆ ਵੀ ਆਹ ਹੀ ਸਾਈਜ਼ ਨਿਕਲੂਗਾ ਐਵੇਂ ਇਹਦਾ ਮੂੰਹ ਹੋਊਗਾ ਫੇਸ ਹੋਊਗਾ ਇਹੀ ਕਰੈਕਟਰ ਬਾਹਰ ਆਊਗਾ ਕਹਿਣ ਦਾ ਭਾਵ ਜਿਵੇਂ ਅੱਜ ਕੱਲ੍ਹ ਆਪਾਂ ਸਾਈਜ਼ ਚੇਂਜ ਕਰ ਲੈਂਦੇ ਹਾਂ ਠੀਕ ਆ ਜੀ ਫਾਉਂਟ ਫੇਸ ਚੇਂਜ ਕਰ ਲੈਂਦੇ ਹਾਂ ਟੈਲਿਕ ਕਰ ਲੈਂਦੇ ਹਾਂ ਬੋਲਡ ਕਰ ਲੈਂਦੇ ਉਸ ਟਾਈਮ 'ਤੇ ਇਹ ਚੀਜ਼ ਨਹੀਂ ਹੈਗੀ ਸੀਗੀ ਅਤੇ ਇਹ ਵੀ ਨੋਇਜ਼ੀ ਪ੍ਰਿੰਟਰ ਨੇ ਭਾਈ ਥੋੜ੍ਹਾ ਜਿਹਾ ਕੀ ਕਰਦੇ ਨੇ ਆਵਾਜ਼ ਪੈਦਾ ਕਰਦੇ ਨੇ ਡਰੰਮ ਪ੍ਰਿੰਟਰ ਵੀ ਆਵਾਜ਼ ਪੈਦਾ ਕਰਦਾ ਅਤੇ ਇਹ ਪ੍ਰਿੰਟ ਕਰਦੇ ਨੇ ਜੀ 400 ਤੋਂ ਲੈ ਕੇ 3000 ਲਾਈਨਾਂ ਪਰ ਮਿੰਟ ਠੀਕ ਹੈ ਜੀ ਇਹਦੀ ਸਪੀਡ ਦਿੱਤੀ ਹੋਈ ਹੈ ਚਲੋ ਜੀ ਆਪਾਂ ਅੱਗੇ ਚੱਲਦੇ ਹਾਂ ਜੀ ਅੱਗੇ ਆ ਗਏ ਜੀ ਨੋਨ ਇੰਪੈਕਟ ਪ੍ਰਿੰਟਰ ਇਹ ਯਾਦ ਰੱਖਣਾ ਹੁਣ ਦੇਖੋ ਸਭ ਤੋਂ ਵੱਧ ਇੱਥੋਂ ਕੁਸ਼ਚਨ ਪੁੱਛਿਆ ਜਾਂਦਾ ਕੀ ਪੁੱਛਿਆ ਜਾਂਦਾ ਜਿਹੜਾ ਇੰਕ ਜੈੱਟ ਹੈਗਾ ਕਹਿੰਦੇ ਇੰਪੈਕਟ ਪ੍ਰਿੰਟਰ ਹੈ ਕਿ ਨੋਨ ਇੰਪੈਕਟ ਬਹੁਤ ਵਾਰੀ ਆਉਂਦਾ ਕੁਸ਼ਚਨ ਪੰਜਾਬ ਦੇ ਵਿੱਚ ਅਤੇ ਇਹ ਬੱਚੇ ਭੁਲੇਖਾ ਖਾ ਜਾਂਦੇ ਰਾਜੇ ਨੋਨ ਇੰਪੈਕਟ ਪ੍ਰਿੰਟਰ ਹੈ ਹੁਣ ਇਹ ਯਾਦ ਕਿਵੇਂ ਰਹੂਗਾ ਤੁਹਾਨੂੰ ਮੈਂ ਦੱਸਦਾ ਇਹਦੇ ਵਿੱਚ ਕੀ ਹੁੰਦਾ ਜੀ ਇਹਦੇ ਵਿੱਚ ਨਾ ਪਿੰਨਾਂ ਲੱਗੀਆਂ ਹੁੰਦੀਆਂ ਜਿਹਨੂੰ ਨੋਜ਼ਲ ਕਹਿ ਦਿੰਦੇ ਆ ਪਿੰਨਾਂ ਵੀ ਕਹਿ ਦਿੰਦੇ ਆ ਨੋਜ਼ਲ ਵੀ ਕਹਿ ਦਿੰਦੇ ਆ ਠੀਕ ਹੈ ਜੀ ਇਹ ਸਪਰੇਅ ਕਰਦਾ ਇਹ ਡਾਇਰੈਕਟ ਟੱਚ ਨਹੀਂ ਕਰਦਾ ਸਪਰੇਅ ਕਰਦਾ ਕਿਵੇਂ ਸਪਰੇਅ ਕਰਦਾ ਤੁਹਾਨੂੰ ਮੈਂ ਦਿਖਾਉਣਾ ਇੱਕ ਵਾਰੀ ਦੇਖੋ ਇਹ ਸਭ ਤੋਂ ਪਹਿਲੀ ਗੱਲ ਇੱਕ ਹੋਰ ਯਾਦ ਰੱਖਣੀ ਆ ਇਹ ਕਲਰਡ ਪ੍ਰਿੰਟਰ ਹੈ ਇਹ ਪਹਿਲਾ ਕਲਰਡ ਪ੍ਰਿੰਟਰ ਹੈ ਜਿਹੜਾ ਬੜਾ ਮਸ਼ਹੂਰ ਹੋਇਆ ਸੀਗਾ ਪਹਿਲਾਂ ਕਹਿ ਲਓ ਚਲੋ ਐਂ ਕਹਿ ਲਓ ਵੀ ਜਿਹੜਾ ਮਸ਼ਹੂਰ ਹੋਇਆ ਸੀਗਾ ਵੀ ਇਹ ਕਲਰਡ ਪ੍ਰਿੰਟਰ ਹੈ ਇਸ ਤੋਂ ਪਹਿਲਾਂ ਜਿੰਨੇ ਵੀ ਆਏ ਸਾਰੇ ਬਲੈਕ ਐਂਡ ਵਾਈਟ ਸੀਗੇ ਇਹ ਕਲਰ ਪ੍ਰਿੰਟਰ ਇਹਦੇ ਵਿੱਚ ਕੀ ਇੱਕ ਤਾਂ ਬਲੈਕ ਕਾਟਰੇਜ ਹੁੰਦੀ ਸੀ ਕਾਟਰੇਜ ਦਾ ਮਤਲਬ ਕਾਟਰੇਜ ਕਿਹਨੂੰ ਕਹਿੰਦੇ ਆ ਜਿਹਦੇ ਵਿੱਚ ਸ਼ਾਹੀ ਹੁੰਦੀ ਹੈ ਉਹਨੂੰ ਕਾਟਰੇਜ ਕਹਿ ਦਿੰਦੇ ਆ ਵੀ ਵਰਡ ਯਾਦ ਰੱਖ ਲਿਓ ਕਾਟਰੇਜ ਬਾਕੀ ਕੀ ਹੁੰਦੇ ਸੀ ਰਾਜੇ ਇਹਦੇ ਵਿੱਚ ਕਲਰ ਹੁੰਦੇ ਸੀ ਤਿੰਨ ਪੀਲਾ ਜਿਵੇਂ ਹੋ ਗਿਆ ਠੀਕ ਹੈ ਜੀ ਰੈੱਡ ਹੋ ਗਿਆ ਅਤੇ ਬਲੂ ਠੀਕ ਹੈ ਜੀ ਇਹਨੂੰ ਸਾਰਿਆਂ ਨੂੰ ਮਿਲਾ ਕੇ ਕੀ ਕਰਦਾ ਸੀ ਇਹ ਕਲਰਡ ਪ੍ਰਿੰਟਿੰਗ ਕਰਦਾ ਠੀਕ ਹੈ ਤਾਂ ਇਹਦੇ ਵਿੱਚ ਦੇਖੋ ਅੱਜ ਕੀ ਹੁੰਦੀਆਂ ਪਿੰਨਾਂ ਲੱਗੀਆਂ ਹੁੰਦੀਆਂ ਇਹਦੇ ਵਿੱਚ ਕੀ ਲੱਗੀਆਂ ਹੁੰਦੀਆਂ ਪਿੰਨਾਂ ਲੱਗੀਆਂ ਹੁੰਦੀਆਂ ਦੇਖੋ ਆਹ ਨੋਜ਼ਲ ਕਹਿ ਦਿੰਦੇ ਇਹਨੂੰ ਪਿੰਨਾਂ ਲੱਗੀਆਂ ਹੁੰਦੀਆਂ ਜਿਹੜਾ ਵੀ ਕਰੈਕਟਰ ਛਾਪਣਾ ਉਹ ਕੀ ਕਰਨਗੀਆਂ ਉੱਥੇ ਡ੍ਰੌਪ ਕੀ ਕਰਨਗੀਆਂ ਸਪਰੇਅ ਕਰਨਗੀਆਂ ਪੇਪਰ ਦੇ ਉੱਪਰ ਠੀਕ ਹੈ ਜੀ ਸਪਰੇਅ ਕਰਨਗੀਆਂ ਡਾਇਰੈਕਟ ਕੰਟੈਕਟ ਕੋਈ ਵੀ ਨਹੀਂ ਹੈਗਾਗਾ ਤਾਂ ਡਾਇਰੈਕਟ ਕੰਟੈਕਟ ਨਹੀਂ ਹੈਗਾ ਇਸ ਕਰਕੇ ਕੀ ਹੋ ਗਿਆ ਇਹ ਨੋਨ ਇੰਪੈਕਟ ਹੋ ਗਿਆ ਕੀ ਹੋ ਗਿਆ ਨੋਨ ਇੰਪੈਕਟ ਹੋ ਗਿਆ ਜਦੋਂ ਇਹਨੇ ਮੰਨ ਲਓ ਕਿ ਇਹ ਪੇਪਰ ਦੇ ਉੱਪਰ ਸ਼ਾਹੀ ਆਪਾਂ ਸੁੱਟਤੀ ਹੈ ਇਸ ਤੋਂ ਬਾਅਦ ਕੀ ਹੋ ਜੂਗਾ ਉਹ ਛਾਪਾ ਆ ਜੂਗਾ ਅਤੇ ਇਹ ਹੁੰਦੇ ਆ ਜੀ ਅੱਜ ਕੱਲ੍ਹ ਇਹ ਘਰਾਂ ਦੇ ਵਿੱਚ ਸਕੂਲਾਂ ਦੇ ਵਿੱਚ ਬਹੁਤ ਯੂਜ਼ ਹੁੰਦੇ ਆ ਜੀ ਇਹ ਹੈਗਾ ਜੀ ਕਲਰ ਪ੍ਰਿੰਟਰ ਠੀਕ ਹੈ ਜੀ ਇਹਦੇ ਬਾਰੇ ਥੋੜ੍ਹਾ ਜਿਹਾ ਹੋਰ ਆਪਾਂ ਗਿਆਨ ਲੈ ਲੈਂਦੇ ਹਾਂ ਹੋਰ ਕੀ ਕਰਦਾ ਇਹ ਕਹਿੰਦਾ ਇਟ ਇਜ਼ ਅ ਨੋਨ ਇੰਪੈਕਟ ਪ੍ਰਿੰਟਰ ਕਹਿੰਦਾ ਪ੍ਰੋਡਿਊਸਿੰਗ ਏ ਹਾਈ ਕੁਆਲਿਟੀ ਜੇ ਇੱਕ ਗੱਲ ਯਾਦ ਰੱਖਣੀ ਆ ਪਿੱਛੇ ਜਿੰਨੀ ਵੀ ਆਈ ਆ ਲੋਅ ਕੁਆਲਿਟੀ ਆਈ ਆ ਇੱਥੇ ਹਾਈ ਕੁਆਲਿਟੀ ਆ ਗਈ ਅਤੇ ਕਹਿੰਦਾ ਜੀ ਇਹਦੇ ਵਿੱਚ ਹੁੰਦਾ ਜੀ ਅੰਦਰ ਮੈਂ ਦੱਸਿਆ ਹੋਇਆ ਡੀ ਪੀ ਆਈ ਕੀ ਹੁੰਦਾ ਡੋਟ ਪਰ ਇੰਚ ਤਾਂ ਡੋਟ ਪਰ ਇੰਚ ਦੇ ਵਿੱਚ ਕੀ ਕਰਦੇ ਆ ਇਹਦੀ ਕੁਆਲਿਟੀ ਮਈਅਰ ਕਰਦੇ ਆ ਪ੍ਰਿੰਟਰ ਦੀ ਇਹ ਤੁਹਾਨੂੰ ਮੈਂ ਦੱਸਿਆ ਹੋਇਆ ਪਹਿਲਾਂ ਵੀ ਠੀਕ ਹੈ ਪਹਿਲਾਂ ਵੀ ਦੱਸਿਆ ਹੋਇਆ ਵੀ ਕੁਆਲਿਟੀ ਕਿਵੇਂ ਮਈਅਰ ਕਰਦੇ ਆ ਡੀ ਪੀ ਆਈ ਦੇ ਵਿੱਚ ਅਤੇ ਅੱਜ ਕੱਲ੍ਹ ਦੇ ਜਿਹੜੇ ਲੇਟੈਸਟ ਪ੍ਰਿੰਟਰ ਹੈਗੇ ਆ ਉਹਨਾਂ ਦੀ ਜਿਹੜੀ ਸਪੀਡ ਮਈਅਰ ਕਰਦੇ ਆ ਜੀ ਪੀ ਪੀ ਐਮ ਪੇਜ ਪਰ ਮਿੰਟ ਇਹ ਦੋਨੇ ਚੀਜ਼ਾਂ ਯਾਦ ਰੱਖ ਲੈਣੀਆਂ ਨੇ ਕਹਿੰਦਾ ਵੀ ਇਹਦੇ ਵਿੱਚ ਤਾਂ 300 ਡੀ ਪੀ ਆਈ ਹੁੰਦੀ ਹੈ ਜਿੰਨੀ ਡੀ ਪੀ ਆਈ ਵਧੀ ਜਾਊਗੀ ਉਨੀ ਕੁਆਲਿਟੀ ਕੀ ਹਾਈ ਹੁੰਦੀ ਜਾਊਗੀ ਠੀਕ ਹੈ ਜੀ ਤਾਂ ਜਿੰਨੀ ਵਧੀ ਜਾਊਗੀ ਉਨੀ ਹਾਈ ਹੁੰਦੀ ਜਾਊਗੀ ਇਹ 1980 ਦੇ ਨੇੜੇ ਤੇੜੇ ਆਏ ਸੀਗੇ ਵੈਰੀ ਪਾਪੂਲਰ ਕਹਿੰਦਾ ਉਸ ਟਾਈਮ 'ਤੇ ਬਹੁਤ ਪਾਪੂਲਰ ਹੋਏ ਸੀਗੇ ਹੁਣ ਇੰਕਜੈਟ ਪ੍ਰਿੰਟਰ ਕਹਿੰਦਾ ਇਟ ਇਜ਼ ਏ ਕੰਪਿਊਟਰ ਪੈਰੀਫੇਰਲ ਡੈਟ ਪ੍ਰੋਡਿਊਸ ਏ ਹਾਰਡ ਕਾਪੀ ਆਫ ਸਪਰੇਇੰਗ ਇੰਕ ਔਨ ਟੂ ਦਾ ਪੇਪਰ ਤਾਂ ਤੁਹਾਨੂੰ ਮੈਂ ਦੱਸਿਆ ਵੀ ਸਪਰੇਅ ਕਰਦਾ ਹੈ ਕਿਹਨੂੰ ਸ਼ਾਈ ਨੂੰ ਪੇਪਰ ਦੇ ਉੱਪਰ ਅਤੇ ਇਹ ਟਿਪੀਕਲ ਇੰਕਜੈਟ ਪ੍ਰਿੰਟਰ ਕਹਿੰਦਾ ਕੈਨ ਪ੍ਰੋਡਿਊਸ ਕਾਪੀ ਇਹ ਰੈਜੂਲੇਸ਼ਨ ਆਫ ਦਾ ਐਟ ਲੀਸਟ 300 ਡੋਟ ਪਰ ਇੰਚ ਤਾਂ ਤੁਹਾਨੂੰ ਮੈਂ ਦੱਸਿਆ ਵੀ ਡੀ ਪੀ ਆਈ ਦੇ ਵਿੱਚ ਕਰਦਾ ਇਸ ਕਰਕੇ ਇਹਦੀ ਕੁਆਲਿਟੀ ਕੀ ਹੁੰਦੀ ਹਾਈ ਹੁੰਦੀ ਹੈ
ठीक है जी। तो याद रख लियो बस यार हूँ की रखना ये एक तो जी नॉन बैक्ट प्रिंटर है, दूजा की करता जी ये DPI के काम करता, DPI मैयर होंगी क्वालिटी, ठीक है जी। इस तो अलावा की करता बेटे, इस तो अलावा तीजी जी मेन गल हैगी है एक कलरफुल प्रिंटर है, अपने टाइम तो बहुत मशहूर होया। अगे चलते हैं जी आप, हूँ अगला प्रिंटर है जी थर्मल प्रिंटर। ये अजकल वैसे घट यूज़ हूँ थर्मल प्रिंटर, वैसे हों यूज़ बट ये भी थोड़ा जि टेक्नोलॉजी के चेंज आ गई है, एडवांस टेक्नोलॉजी आ गई है कह सकते हैं। यूज़ कितने होंगे, जिमें कोई स्टोर रूम मतलब स्टोर है कोई, जिमें जिमें रिलायंस के स्टोर होंगे, ग्रोसरी स्टोर होंगे, जिमें दुकाना आप बिल कटते हैं, अजकल तुम देखे होगा, देखो आज सारे देखा होगा, जिमें आप की है ये तो सारे ही करते हैं, आप कोई बिल लैके आने आप जो किसी दुकान पर जाने है ना POS, तो यह बिल आप जो जनरेट होंगे ये होंगे, ये थर्मल प्रिंटर होंगे ने। तो ये ना ना तो कोई कार्टरेज होंगी क्योंकि साइज छोटा है, देखो साइज छोटा है ना, तो ये कोई इंक वाली कार्टरेज होंगी कुछ भी नहीं होंगी गी, ये ना हीट प्रोड्यूस करके प्रिंटिंग होंगी है, एक स्पैशल पेपर यूज़ किया जाता जिन्होंने कहते हैं थर्मल पेपर, वो की करता हीट प्रोड्यूस करता, हीट प्रोड्यूस होने के की करता वो प्रिंटिंग करता है, तो ही साइज़ की होंगे बहुत छोटा होंगे। तो पढ़ लें पर अज एक बार कहता द थर्मल प्रिंटर इज़ द प्रिंटर दैट मेक यूज ऑफ द हीट इन ऑर्डर टू प्रोड्यूस द इमेज ऑन द पेपर, तो हीट का यूज़ करता भी याद रख लियो, तो स्टेटमेंट आई आ सकती है भी थर्मल प्रिंटर कैन यूज़ द इंक, पर इंक नहीं यूज़ करता भाई, ये हीट यूज़ करता है, ठीक है हीट यूज़ करता है, कहता भाव कि ये अपनी जोड़ा मेन जो मैकनिज़म है वह की है हीट के उपर है डिपेंडेंट सारा। तो कहता ड्यू टू द क्वालिटी ऑफ द प्रिंट स्पीड एंड द टेक्नोलॉजी एडवांसमेंट इट हैज़ बीन इनक्रीजली पॉपुलर, तो ज़्यादा मतलब यूज़ हो गया एयरलाइन के हो गया, बैंकिंग होगी, ठीक है जी, थोड़ा इंटरटेनमेंट हो गया जितने आप टिकट वगैरह लेने, ग्रोसरी हो गई, ठीक है जितने भी मतलब कि आप बिजनेस के परपस वास्ते कोई भी अपना कोई बिजनेस करते हैं उत्तर यूज़ किया जाता है, ठीक है जी। कहता थर्मल प्रिंटर डज नॉट मेक यूज़ ऑफ इंक और टोनर, तो ये कोई इंक नहीं होंगी भाई, कोई टोनर नहीं होंगे गा, ये स्पैशल पेपर होंगे, स्पैशल पेपर होंगे जिन्होंने कह देंगे थर्मल पेपर, तो मैं पहले दस्या भी ये कोई इंक नहीं यूज़ होंगी, यह पूछा जा सकता है क्योंकि सब तो वक्री चीज़ ये यही है, यह सब तो वक्री चीज़ जी कि वक्रा कर दी बाकियों के नालों, तो यह नॉन इंपैक्ट है प्रिंटर, ठीक है ये भी याद रखना है, यह है जी थोड़ा थर्मल प्रिंटर। हूँ ये हों की है मैं दसदा, यह जो होंगे ना जी ये स्पैशल थर्मल थर्मल हैड होंगे, ये उपर ना करंट पास किया जाता, जो करंट पास किया जाता कि इनू की मिलती है हीट मिलती है, हीट मिलने तो यह गर्म हो जाता है, गर्म होने के बाद कि एक ना यह शाही छड़ता है, एक तरह की एक शाही छड़ता इंक छड़ता जिद की करता है प्रिंटिंग करता है, जिद की करता है प्रिंटिंग करता है, तो यह स्पैशल पेपर होंगे इनू कह देंगे थर्मल पेपर। ओके है जी अगे चलते हैं, तो जो एक शाही छड़ता तो की कर दिता प्रिंटिंग कर दिता है। तो थर्मल प्रिंटर जोड़े है बेटे बेसिकली ये की ने दो तरह के ने, एक तो है जी इलैक्ट्रो थर्मल, एक है जी थर्मल वैक्स, बस नाम याद रखने ने, दो तरह के आते इलैक्ट्रो थर्मल तो थर्मल वैक्स। अगे आ गया जी लेजर प्रिंटर, ये भी बहुत मशहूर है अज तक चल रहा है, इनू पेज प्रिंटर भी कह देंगे, ये नाम याद रखना सब तो मोस्ट इंपोर्टेंट है, इनू पेज प्रिंटर भी कह देंगे, इनू तां पेज कहें कि इको टाइम तो एक पेज कट सकता है, ठीक है बाकी जिन्हें भी है पिछे वो नहीं इन्ना काम करते, एक टाइम तो एक पेज कट सकता है, कहता भावे सब तो ज़्यादा की है फास्ट है। तो कहता इट इज़ ऑलसो नोन एज द पेज प्रिंटर एज दे प्रिंट द होल पेज एट वंस, सारा पेज इको टाइम पर कट दूगा, तो यह ऐं कह सकते हैं भी बहुत वड्डी रेवोल्यूशन सी उस टाइम पर भी इको पेज एक टाइम पर कढ़ना उस टाइम पर बहुत वड्डी गल सी, ये तां करके बहुत मशहूर होया भाई। तो ये भी देखो कोई भी हैमर वगैरह स्ट्राइक नहीं करता, ये लेजर बीम होंगी है, तो पहले तुम्हें मैं दिखा दा एक बार, ये की होंगे बेटे जिम्मे आ टोनर होंगे, टोनर का मतलब कि होंगे शाही होंगी है, ये इंक होंगी टोनर के पेपर होंगे, आ ड्रम होंगे जो रोटेट करता, ठीक है जी रोटेट करता, तो ये उपर की पाई जाती है लेजर, लेजर स्ट्राइक करती है, जो लेजर स्ट्राइक करती है इनू की मिलती है हीट मिलती है, हीट मिलने नाल की करता है जी आ शाही हैगी है, इनू की करता है प्रोड्यूस करता, तो नाल थले की हो जाती है प्रिंटिंग हो जाती है। ओके है जी, तो यह कि वरतों करता, बस याद रखना लेजर की वरतों करता, लेजर बीम की वरतों करता। ओके है जी आप पढ़ लें, कहता विच मेक द यूज़ ऑफ लेजर बीम, तो मैं दस्या तुम्हें लेजर बीम यूज टू प्रोड्यूस एन इमेज ऑन द ड्रम, और यू कैन से दैट इट इज़ द प्रिंटर दैट मेक द यूज़ ऑफ द फोकसड बीम ऑफ द लाइट टू ट्रांसफर टैक्सट एंड इमेज, तो देखो इमेज भी कर सकता है, ठीक है ग्राफिक भी कर सकता है, ठीक है जी, तो यह करता जी अपनी लेजर बीम की वरतों करके। तो यह डिवेलप किने किया भाई, ठीक है जी स्टाक वेदर ने किया एट जोरक्स पाक इन 1970, चलो इन्ना याद रखने की जरूरत नहीं हैगी, नहीं पूछा जाता इनवेंटर का नाम नहीं पूछा जाता कदे भी, ठीक है जी इनवेंटर का नाम नहीं पूछा जाता। तो यह कर सकता राजे इको टाइम पर मल्टीपल कॉपीज जनरेट कर सकता जिमें एक टाइम तो एक पेज। ओके है जी अगे चलते हैं, तो लेजर प्रिंटर बारे देखो ये वक्रे वक्रे तरह के आता है, ये ऑल इन वन है, ऑल इन वन का मतलब की है ये फोटोस्टेट मशीन भी होंगी है,
ਪ੍ਰਿੰਟਿੰਗ ਵੀ ਹੁੰਦੀ ਹੈ, ਸਕੈਨਿੰਗ ਵੀ ਹੁੰਦੀ ਹੈ, ਠੀਕ ਹੈ ਜੀ। ਤਾਂ ਲੇਜ਼ਰ ਪ੍ਰਿੰਟਰ ਕਹਿੰਦਾ ਯੂਜ਼ ਟੂ ਮੈਨੀ ਵਰਕ ਪਲੇਸ ਬਿਕੋਜ਼ ਦੇ ਕੈਨ ਪ੍ਰਿੰਟ ਏ ਲਾਰਜ ਨੰਬਰ ਆਫ ਸ਼ੀਟਸ ਵੈਰੀ ਕੁਇਕਲੀ, ਹਾਈ ਕੁਆਲਿਟੀ ਦੀਆਂ ਹੁੰਦੀਆਂ ਨੇ। ਅਤੇ ਲੇਜ਼ਰ ਪ੍ਰਿੰਟਰ ਕੀ ਹੁੰਦਾ, ਥੋੜ੍ਹਾ ਜਿਹਾ ਮਹਿੰਗਾ ਹੁੰਦਾ ਭਾਈ। ਅਤੇ ਇਸ ਤੋਂ ਇਲਾਵਾ ਕੀ ਹੈ ਰਾਜੇ, ਇਹ ਨੌਨ ਇੰਪੈਕਟ ਪ੍ਰਿੰਟਰ ਹੁੰਦਾ, ਕਿਉਂਕਿ ਇਹਦੇ ਵਿੱਚ ਕੋਈ ਵੀ ਕੀ ਹੈ ਸਟ੍ਰਾਈਕ ਨਹੀਂ ਕਰਦਾ ਹੈਮਰ ਵਗੈਰਾ। ਇਹ ਸਾਰੇ ਦੇਖੋ, ਇਹ ਸਾਰੇ ਕੀ ਨੇ ਆਪਣੇ, ਇਹਨੂੰ ਪੇਜ ਪ੍ਰਿੰਟਰ ਵੀ ਕਹਿ ਦਿੰਦੇ ਆ, ਯੂਜ਼ ਯਾਦ ਰੱਖਣਾ ਪੇਜ ਪ੍ਰਿੰਟਰ। ਅੱਗੇ ਗੱਲ ਕਰਦੇ ਹਾਂ ਜੀ ਆਪਾਂ, ਲਾਸਟ ਆ ਗਿਆ ਜੀ ਆਪਣਾ ਪਲੋਟਰ। ਹੁਣ ਭਾਈ ਪਲੋਟਰ ਨੂੰ ਪ੍ਰਿੰਟਰ ਨਹੀਂ ਕਹਿਣਾ ਗਾ, ਪਲੋਟਰ ਜ਼ਰੂਰ ਇੱਕ ਆਊਟਪੁੱਟ ਡਿਵਾਈਸ ਹੈ, ਪਰ ਇਹ ਪ੍ਰਿੰਟਰ ਦਾ ਐਡਵਾਂਸ ਵਰਜ਼ਨ ਹੈ, ਬਟ ਇਹਨੂੰ ਇਹਨੂੰ ਪ੍ਰਿੰਟਰ ਨਹੀਂ ਕਹਿਣਾ ਗਾ, ਠੀਕ ਹੈ। ਕਈ ਬੰਦੇ ਬੱਚੇ ਮੈਨੂੰ ਕੁਐਰੀ ਕਰ ਰਹੇ ਸੀਗੇ, ਸਰ ਜੀ ਪ੍ਰਿੰਟਰ ਕਿਉਂ ਨਹੀਂ ਕਹਿ ਸਕਦੇ, ਪ੍ਰਿੰਟਰ ਨਹੀਂ ਹੈਗਾ ਬੇਟੇ ਇਹ। ਹੁਣ ਦੇਖੋ ਜਿੰਨੀਆਂ ਵੀ ਤੁਹਾਡੇ ਆਸੇ ਪਾਸੇ ਸ਼ਹਿਰਾਂ ਦੇ ਵਿੱਚ ਐਡਵਰਟਾਈਜਮੈਂਟ ਹੁੰਦੀ ਹੈ, ਹੋਲਡਿੰਗ ਲੱਗਦੀਆਂ ਨੇ, ਹੈ ਨਾ, ਨੇਤਾ ਵਗੈਰਾ ਦੀਆਂ, ਜੋ ਤੁਸੀਂ ਵੇਖੋ ਵੱਡੇ ਵੱਡੇ ਬੋਰਡ ਲੱਗੇ ਹੁੰਦੇ ਆ ਜੀ, ਫਲਾਨਾ ਸਿੰਘ ਫਲਾਨਾ ਮੰਤਰੀ ਬਣ ਗਿਆ ਜੀ, ਫਲਾਨਾ ਸਿੰਘ ਫਲਾਨਾ ਪ੍ਰਧਾਨ ਬਣ ਗਿਆ, ਲੈਟਰਮ ਪਟਰਮ ਸਾਰਾ ਕੁਛ, ਹੈ ਨਾ, ਚੇਲੇ ਚਮਚੇ ਸਾਰੇ ਉਹ ਲਵਾਉਂਦੇ ਆ ਬੋਰਡ ਜੇ। ਅਤੇ ਉਹ ਭਾਈ ਪਲੋਟਰ ਦੇ ਵਿੱਚ ਹੁੰਦੀ ਆ, ਜਾਂ ਆਪਾਂ ਐਂ ਕਹਿ ਸਕਦੇ ਹਾਂ ਗੱਡੀਆਂ ਦੀਆਂ ਨੰਬਰ ਪਲੇਟਾਂ ਹੁੰਦੀਆਂ, ਉਹ ਵੀ ਆਪਾਂ ਪਲੋਟਰ ਦੇ ਥਰੂ ਕੀ ਕਰ ਸਕਦੇ ਹਾਂ, ਹਾਈ ਕੁਆਲਿਟੀ ਦੀਆਂ ਜਿਹੜੀ ਆਪਾਂ ਪ੍ਰਿੰਟਿੰਗ ਕਰਦੇ, ਸਾਰੀ ਪਲੋਟਰ ਦੇ ਵਿੱਚ ਹੁੰਦੀ ਹੈ, ਜਾਂ ਫਿਰ ਕੋਈ ਨਕਸ਼ੇ ਹੋ ਗਏ ਬਿਲਡਿੰਗਾਂ ਦੇ, ਉਹ ਸਾਰਾ ਕੁਝ ਪਲੋਟਰ ਦੇ ਵਿੱਚ ਹੁੰਦਾ। ਤਾਂ ਕਹਿੰਦਾ ਲਾਰਜ ਸਕੇਲ ਪ੍ਰਿੰਟਿੰਗ ਪ੍ਰਿੰਟਰ ਵਿੱਚ ਇਜ਼ ਵੈਰੀ ਐਕੂਰੇਟ ਇਨ ਦਾ ਪ੍ਰੋਡਿਊਸਿੰਗ ਇੰਜੀਨੀਅਰਿੰਗ ਡਰਾਇੰਗ ਐਂਡ ਦਾ ਆਰਕੀਟੈਕਚਰਲ ਬਲੂ ਪ੍ਰਿੰਟ। ਤਾਂ ਤੁਹਾਨੂੰ ਮੈਂ ਦੱਸਿਆ ਬਿਲਡਿੰਗਾਂ ਦੇ ਨਕਸ਼ੇ ਹੋ ਗਏ, ਇੰਜੀਨੀਅਰਿੰਗ ਡਰਾਇੰਗ ਹੋ ਗਈ ਜਿਹਨੂੰ ਆਪਾਂ ਕੈਡ ਕਹਿ ਦਿੰਦੇ ਹਾਂ, ਹੈ ਨਾ, ਕੰਪਿਊਟਰ ਐਡਿਡ ਡਿਜ਼ਾਈਨ, ਇਹ ਸਾਰੀ ਪ੍ਰਿੰਟਿੰਗ ਇਹਦੇ ਵਿੱਚ ਹੁੰਦੀ ਹੈ। ਅਤੇ ਦੋ ਤਰ੍ਹਾਂ ਦਾ ਹੁੰਦਾ ਰਾਜੇ, ਇੱਕ ਹੁੰਦਾ ਫਲੈਟ ਬੈੱਡ, ਇੱਕ ਹੁੰਦਾ ਡਰੰਮ। ਫਲੈਟ ਬੈੱਡ ਹੁੰਦਾ ਜੀ ਜਿਵੇਂ ਲੰਬਾ ਹੁੰਦਾ ਹੈ, ਇਹ ਲੰਬੇ ਵਾਲਾ, ਇਹ ਤੁਹਾਨੂੰ ਮਿਲੂਗਾ ਜਿੱਥੇ ਤੁਸੀਂ ਨੰਬਰ ਪਲੇਟਾਂ ਵਗੈਰਾ, ਤੁਸੀਂ ਜਿਵੇਂ ਪੇਂਟਰ ਕੋਲ ਜਾਓਗੇ ਨੰਬਰ ਪਲੇਟਾਂ ਵਗੈਰਾ ਛਪਾਉਣੇ ਆ ਤੁਸੀਂ। ਅਤੇ ਇਹ ਆ ਡਰੰਮ ਵਾਲਾ ਹੁੰਦਾ ਜੀ, ਇਹ ਮਤਲਬ ਕਿ ਜਿੱਥੇ ਆਪਾਂ ਕੀ ਮੰਨ ਲਓ ਥੋੜ੍ਹਾ ਜਿਹਾ ਐਡਵਾਂਸ ਹੁੰਦਾ, ਐਂ ਕਹਿ ਲਓ ਵੀ ਥੋੜ੍ਹਾ ਜਿਹਾ ਮਹਿੰਗਾ ਹੁੰਦਾ, ਇਹਦੇ ਵਿੱਚ ਡਰੰਮ ਯੂਜ਼ ਹੁੰਦਾ, ਠੀਕ ਹੈ। ਤਾਂ ਫਲੈਟ ਬੈੱਡ ਜਿਹੜਾ ਪਲੋਟਰ ਹੁੰਦਾ ਕਹਿੰਦਾ ਹੋਰੀਜੈਂਟਲੀ ਲਾਈਨ ਹੁੰਦਾ, ਅਤੇ ਵਾਇਲ ਜਦਕਿ ਡਰੰਮ ਪਲੈਂਟਰ ਕੀ ਹੈ ਵਰਟੀਕਲੀ। ਤਾਂ ਜ਼ਰੂਰਤ ਨਹੀਂ ਹੈਗੀ, ਬਸ ਨਾਮ ਯਾਦ ਰੱਖ ਲਿਓ ਕਿੰਨੇ ਤਰ੍ਹਾਂ ਦਾ ਹੁੰਦਾ, ਦੋ ਤਰ੍ਹਾਂ ਦਾ, ਫਲੈਟ ਬੈੱਡ ਅਤੇ ਡਰੰਮ। ਅਤੇ ਪਲੋਟਰ ਆ ਭਾਈ, ਪਲੋਟਰ ਦੀ ਡਾਇਗਰਾਮ ਤੁਹਾਨੂੰ ਮੈਂ ਦਿਖਾਤੀ ਹੈ, ਠੀਕ ਹੈ। ਇਹ ਹੈਗਾ ਜੀ ਫਲੈਟ ਬੈੱਡ, ਪਿੱਛੇ ਵਾਲਾ ਕੀ ਆ ਜੀ ਤੁਹਾਡਾ, ਦੇਖੋ ਡਰੰਮ ਵਾਲਾ, ਇਹ ਹੈਗਾ ਜੀ ਫਲੈਟ ਬੈੱਡ। ਅਤੇ ਇਹ ਮੈਂ ਤੁਹਾਨੂੰ ਪੜ੍ਹਾਤਾ ਜੀ ਰਾਜੇ, ਕਹਿੰਦਾ ਇਟ ਇਜ਼ ਏ ਕੰਪਿਊਟਰ ਹਾਰਡਵੇਅਰ ਡਿਵਾਈਸ ਮੱਚ ਲਾਈਕ ਏ ਪ੍ਰਿੰਟਰ ਦੈਟ ਇਜ਼ ਯੂਜ਼ਡ ਫੋਰ ਪ੍ਰਿੰਟਿੰਗ ਵੈਕਟਰ ਗ੍ਰਾਫਿਕ। ਆਹ ਵਰਡ ਵੀ ਯਾਦ ਰੱਖ ਲਿਓ, ਵੈਕਟਰ ਗ੍ਰਾਫਿਕ ਵਾਸਤੇ ਵਰਤਿਆ ਜਾਂਦਾ। ਤਾਂ ਬਾਕੀ ਦੇਖੋ ਲਿਖਿਆ ਹੋਇਆ ਇਹਦੇ ਬਾਰੇ ਵੀ, ਇੰਨਾ ਫੁੱਟ ਲੰਬਾ ਹੁੰਦਾ, ਚੌੜਾ ਹੁੰਦਾ, ਚਲੋ ਉਹ ਜ਼ਰੂਰਤ ਨਹੀਂ ਹੈਗੀ ਕਿ ਮੇਨ ਯਾਦ ਰੱਖਣਾ ਵੀ ਇਹ ਡਰਾਇੰਗ ਵਾਸਤੇ, ਠੀਕ ਹੈ, ਆਰਕੀਟੈਕਚਰਲ ਜਿਹੜੀਆਂ ਬਿਲਡਿੰਗ ਹੋਗੀਆਂ ਨਕਸ਼ੇ ਵਗੈਰਾ ਬਣਾਉਣ ਵਾਸਤੇ ਵਰਤਿਆ ਜਾਂਦਾ, ਇਹ ਜ਼ਰੂਰ ਯਾਦ ਰੱਖਣਾ, ਇੱਥੋਂ ਹੀ ਕੁਸ਼ਚਨ ਪੁੱਛਿਆ ਜਾਊਗਾ। ਅਤੇ ਆਈ ਹੋਪ ਤੁਹਾਨੂੰ ਇਹ ਜ਼ਰੂਰ ਹੈਲਪਫੁਲ ਹੋਊਗਾ ਲੈਕਚਰ ਤੁਹਾਡੇ ਪੇਪਰ ਵਿੱਚ। ਅਤੇ ਚਾਹੇ ਇਹ ਨਾ ਸ਼ੇਅਰ ਕਰੋ ਵੀ ਤੁਹਾਡੇ ਪੜ੍ਹਾਇਆਂ 'ਚੋਂ ਆਇਆ ਜਾਂ ਨਹੀਂ ਆਇਆ ਗਾ, ਬਟ ਇੰਨਾ ਕੁ ਸ਼ੇਅਰ ਕਰਦਿਆ ਕਰੋ ਵੀ ਕੁਸ਼ਚਨ ਕੀ ਆਏ ਆ, ਉਹਦੇ ਨਾਲ ਥੋੜ੍ਹੀ ਅਗਲੇ ਬੱਚਿਆਂ ਨੂੰ ਹੈਲਪ ਹੋ ਜਾਂਦੀ ਹੈ, ਹੈ ਨਾ, ਜਿਹੜੇ ਅਗਲੇ ਬੱਚੇ ਦੇਣ ਜਾ ਰਹੇ ਹੁੰਦੇ ਐਗਜ਼ਾਮ। ਮੇਨ ਮਕਸਦ ਇਹੀ ਹੈ ਬੇਟਾ, ਕਿਸੇ ਨਾ ਕਿਸੇ ਬੱਚੇ ਨੂੰ ਜੋਬ ਮਿਲ ਜੇ, ਉਹਦੇ ਮਾਂ ਬਾਪ ਦੇ ਸੁਪਨੇ ਪੂਰੇ ਹੋ ਜਾਣ, ਬੱਚੇ ਦੀ ਜ਼ਿੰਦਗੀ ਸੈੱਟ ਹੋ ਜੇ। ਅਤੇ ਬਾਕੀ ਦਾ ਭਾਈ ਡੋਰਾਂ ਉਸ ਮਾਲਕ ਦੇ ਉੱਪਰ ਰੱਖਿਆ ਕਰੋ, ਨਾ ਤਾਂ ਮੈਂ ਕੁਛ ਕਰ ਸਕਦਾ, ਨਾ ਤੁਸੀਂ ਆਪਣੇ ਆਪ ਕੁਛ ਕਰ ਸਕਦੇ ਹੋ, ਅਤੇ ਨਾ ਹੀ ਕੋਈ ਇਹੋ ਜਿਹਾ ਬੰਦਾ ਜੰਮਿਆ ਜਿਹੜਾ ਤੁਹਾਨੂੰ ਘੁਲ ਕੇ ਪਿਆ ਦੂਗਾ, ਕਹਿ ਦੂਗਾ ਵੀ ਮੈਂ ਤੁਹਾਨੂੰ ਲਵਾ ਦੂੰਗਾ, ਪਟਵਾਰੀ ਲਵਾ ਦੂੰਗਾ, ਜਾਂ ਮੈਂ ਤੁਹਾਨੂੰ ਸਬ ਇੰਸਪੈਕਟਰ ਲਵਾ ਦੂੰਗਾ, ਠੀਕ ਹੈ। ਉਸ ਖਸਮ ਦੀ, ਉਸ ਪਰਮਾਤਮਾ ਦੀ, ਉਸ ਕਰਤਾਰ ਦੀ, ਉਸ ਰੱਬ ਦੀ, ਉਸ ਵਾਹਿਗੁਰੂ ਦੀ, ਅੱਲਾ ਦੀ, ਰਾਮ ਦੀ, ਰਹੀਮ ਦੀ ਕੀ ਕਰਿਆ ਕਰੋ, ਉਸਤਤ ਕਰਿਆ ਕਰੋ। ਤਾਂ ਗੁਰਬਾਣੀ ਕਹਿੰਦੀ ਹੈ ਭਾਈ, ਤੁਦ ਬਿਨ ਦੂਜਾ ਨਾਹੀਂ ਕੋਏ, ਤੂੰ ਕਰਤਾਰ ਕਰੇ ਸੋ ਹੋਏ। ਤਾਂ ਜੇ ਉਹਨੇ ਮਿਹਨਤ ਕਰੋ, ਜੇ ਉਹਨੇ ਆਪਾਂ ਨੂੰ ਕਿਤੇ ਲਵਾਉਣਾ ਤਾਂ ਉਹਨੇ ਮਿਹਨਤ ਕਰਵਾ ਲੈਣੀ ਆ, ਅਤੇ ਜੇ ਉਹਨੇ ਨਹੀਂ ਲਵਾਉਣਾ ਤਾਂ ਆਪਣੀ ਮੱਤ ਉਨੀ ਬਣਨੀ ਨਹੀਂ ਕਿ ਆਪਾਂ ਮਿਹਨਤ ਕਰ ਸਕੀਏ। ਅਤੇ ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਸ਼ੁਕਰਗੁਜ਼ਾਰ ਕਰੋ ਉਸ ਪਰਮਾਤਮਾ ਦਾ ਕਿ ਤੁਹਾਡੇ ਵਿੱਚ ਬੈਠ ਕੇ ਉਹਨੇ ਇੰਨੀ ਕੁ ਮੱਤ ਦੇਤੀ ਹੈ ਕਿ ਤੁਸੀਂ ਪੜ੍ਹ ਰਹੇ ਹੋ, ਪੜ੍ਹ ਰਹੇ ਹੋ ਬਸ। ਮੇਨ ਕੰਮ ਕੀ ਹੈ? ਪੜ੍ਹਨਾ। 70% ਤੁਸੀਂ ਕਰਨਾ ਮਿਹਨਤ, 30% ਤਾਂ ਪਰਮਾਤਮਾ ਨੇ ਕਰਨਾ, ਉਹ ਤੁਹਾਡੇ ਕਰਮ ਨੇ ਭਾਈ, ਠੀਕ ਹੈ ਜੀ। 70% ਦੇ ਕੇ ਜਾਇਓ, 30% ਆਪਣੇ ਆਪ ਹੋ ਜੂਗਾ, ਗਰੰਟੀ ਹੈ, ਠੀਕ ਹੈ ਜੀ। ਤਾਂ ਧੰਨਵਾਦ, ਸਰਬਤ ਦਾ ਭਲਾ, ਬਾਬਾ ਮਿਹਰ ਕਰੇ, ਅਰਦਾਸ ਕਰਦੇ ਹਾਂ ਜੀ। ਵੈਸੇ ਵੀ ਇੱਕ ਸਿੱਖ ਦੀ ਅਰਦਾਸ ਹੁੰਦੀ ਹੈ ਸਰਬਤ ਦੇ ਭਲੇ ਵਾਸਤੇ, ਬਟ ਮੈਂ ਸਪੈਸ਼ਲੀ ਆਪਣੇ ਸਾਰੇ ਨਿੱਕੇ ਜਿਹੜੇ ਮੇਰੇ ਭੈਣ ਭਰਾ ਪੇਪਰ ਦੇਣ ਜਾਂਦੇ ਆ, ਤਹਿ ਦਿਲ ਤੋਂ, ਮਤਲਬ ਦਿਲ ਤੋਂ ਉਹਨਾਂ ਦੀ ਅਰਦਾਸ ਕਰਦਾ ਕਿ ਪਰਮਾਤਮਾ ਉਹਨਾਂ ਨੂੰ ਜਲਦੀ ਜਲਦੀ ਜੋਬ ਬਖਸ਼ੇ, ਇਹ ਬੇਰੁਜ਼ਗਾਰੀ ਮੇਰੇ ਪੰਜਾਬ 'ਚੋਂ ਖਤਮ ਹੋ ਜੇ, ਮੇਰੇ ਪੰਜਾਬ ਦੇ ਵਿੱਚ ਖੁਸ਼ਹਾਲੀ ਆ ਜੇ, ਠੀਕ ਹੈ ਜੀ। ਸਰਬਤ ਦਾ ਭਲਾ, ਬਾਬਾ ਮਿਹਰ ਕਰੇ। ਤਾਂ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਹੁਣ ਟਾਈਮ ਬਹੁਤ ਹੋ ਚੁੱਕਿਆ, ਕੁਛ ਹੁਣ ਮਿਲ ਜਿਹੜੀ ਵੀਡੀਓ ਮਿਲੂਗੀ ਤੁਹਾਨੂੰ ਉਹ ਸਵੇਰੇ ਮਿਲੂਗੀ, ਠੀਕ ਹੈ ਜੀ। ਸਵੇਰੇ ਮਿਲਾਂਗੇ ਆਪਾਂ ਜਾਵਾ ਦੀ ਵੀਡੀਓ ਦੇ ਨਾਲ, ਜਾਵਾ ਦੇ ਬਾਰੇ ਆਪਾਂ ਇੰਟਰੋਡਕਸ਼ਨ ਕਰਾ ਦਾਂਗੇ, ਮੈਨੂੰ ਇੱਕ ਆਈਡੀਆ ਮਿਲ ਗਿਆ, ਤੁਹਾਨੂੰ ਉਹ ਕਰਵਾ ਦਿੱਤੀ ਜਾਊਗੀ। ਤਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਹੈ ਜੀ, ਬਾਕੀ ਉਸ ਕਰਤਾਰ ਦੇ ਹੱਥ। ਧੰਨਵਾਦ, ਸਰਬਤ ਦਾ ਭਲਾ, ਬਾਬਾ ਮਿਹਰ ਕਰੇ।